ਇਹ ਪੈਸੇਂਜਰ ਜਿਹੜੇ ਜਾ ਰਹੇ ਨੇ ਪੰਜਾਬ ਦੇ ਇੱਥੋਂ ਵੈਨਕੂਵਰ ਤੋਂ ਟੋਰਾਂਟੋ ਤੋਂ ਕੈਲਗਰੀ ਐਡਮਿੰਟਨ ਤੋਂ ਜਿਹੜੇ ਪੈਸੇਂਜਰ ਜਾ ਰਹੇ ਨੇ ਉਹਨਾਂ 'ਚ ਸਭ ਤੋਂ ਵੱਡੀ ਗਿਣਤੀ ਤਕਰੀਬਨ 80% ਤੋਂ ਵੱਧ ਜਿਹੜੇ ਪੈਸੇਂਜਰ ਨੇ ਉਹ ਪੰਜਾਬ ਜਾਣ ਵਾਲੇ ਨੇ। ਹੁਣ ਇਸ਼ੂ ਇਹੀ ਹੈ ਕਿ ਜਦੋਂ ਇਹ ਐਗਰੀਮੈਂਟ ਹੋਇਆ, ਆ ਨਵਾਂ ਐਗਰੀਮੈਂਟ ਆ ਜਿਹੜਾ ਕਾਮਨ ਸਕਾਈਜ਼ ਦਾ ਜਿਹੜਾ ਇਹ ਐਗਰੀਮੈਂਟ ਆ, ਇਹਦੇ ਵਿੱਚ ਕਿਉਂ ਨਹੀਂ ਅੰਮ੍ਰਿਤਸਰ ਸਾਹਿਬ ਨੂੰ ਸ਼ਾਮਲ ਕੀਤਾ ਗਿਆ ਜਦਕਿ ਹੈਦਰਾਬਾਦ ਨੂੰ ਕਿੰਨੇ ਕੁ ਲੋਕ ਜਾ ਰਹੇ ਨੇ। ਬਟ ਨਵੇਂ ਸਮਝੌਤਿਆਂ 'ਚ ਸਿਰਫ 6 ਹੀ ਦੱਸੇ ਗਏ ਆ, ਉਹੀ ਟਰਾਂਸਪੋਰਟ ਕੈਨੇਡਾ ਦੀ ਵੈਬਸਾਈਟ ਦੇ ਉੱਤੇ ਆ। ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ ਕਿ ਪੂਰਾ ਐਗਰੀਮੈਂਟ ਕਢਾ ਕੇ ਪੜ੍ਹੀਏ, ਉਹਦੇ 'ਚ ਹੋਰ ਪਲੱਸ ਦੀ ਆਪਸ਼ਨ ਹੈਗੀ ਆ ਕਿ ਨਹੀਂ ਹੈਗੀ। ਜੇ ਨਹੀਂ ਹੈਗੀ ਦੈਨ ਵੀ ਆਰ ਸਟਕ ਵਿਦ ਓਨਲੀ 6 ਏਅਰਪੋਰਟਸ। ਅਤੇ ਪੰਜਾਬੀਆਂ ਲਈ ਤਾਂ ਸੇਮ ਉਹੀ ਚੀਜ਼ ਹੀ ਰਹੀ। ਦਿੱਲੀ ਉਹ ਪਹਿਲੋਂ ਵੀ ਜਾਂਦੇ ਸੀ, ਦਿੱਲੀ ਉਹਨਾਂ ਨੇ ਜਾਂਦੇ ਰਹਿਣਾ। ਮਈ 30 ਅਪ੍ਰੈਲ ਜਿਹੜੀ ਮੀਟਿੰਗ ਹੋਈ ਸੀ ਉਹ 'ਚ ਵੀ ਏਅਰ ਕੈਨੇਡਾ ਦੇ ਆਫੀਸ਼ੀਅਲਸ ਨੇ ਇਹ ਨਹੀਂ ਸੀ ਕਿਹਾ ਸੀ ਕਿ ਅੰਮ੍ਰਿਤਸਰ ਨਹੀਂ ਜਾ ਸਕਦੇ। ਸਾਡੀ ਉਹ ਪਹਿਲੀ ਸੈਕਿੰਡ ਮੀਟਿੰਗ ਸੀ, ਵੀ ਵਰ ਗੋਇੰਗ ਟੂ ਡੂ ਮੋਰ। ਪਰ ਹੁਣ ਤੇ ਏਅਰ ਕੈਨੇਡਾ ਨੂੰ ਪੱਲਾ ਝਾੜਨ ਦਾ ਸੌਖਾ ਬਹਾਨਾ ਮਿਲ ਗਿਆ, ਮੈਂ ਕਹਾਂਗਾ ਕਿ ਉਹਨਾਂ ਨੇ ਕਹਿਣਾ ਕਿ ਅਸੀਂ ਉੱਥੇ ਜਾ ਹੀ ਨਹੀਂ ਸਕਦੇ। When the Indian Minister of Civil Aviation, Minister Singh, was in Canada, I met with him personally, and I made an ask. I said, we would like to have direct flights to Amritsar. The Indian government was not ready yet to expand the agreement to have direct flight to Amritsar. Canadian Airlines to fly into only 6 designated airports, and Amritsar is not one of them, and in order for us to add Amritsar, we need the Indian government to agree to that. The Harjinder Thin Show. ਕੈਨੇਡਾ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਸਿੱਧੀਆਂ ਫਲਾਈਟਸ ਚੱਲਣ। ਹੁਣ ਮੌਜੂਦਾ ਜਿਹੜੇ ਮੁਸਾਫਰ ਜਾ ਰਹੇ ਨੇ, ਪੰਜਾਬ ਨੂੰ ਜਾ ਰਹੇ ਨੇ ਖਾਸ ਤੌਰ ਦੇ ਉੱਤੇ, ਉਹ ਦਿੱਲੀ ਦੇ ਵਿੱਚ ਦੀ ਜਾਂਦੇ ਨੇ। ਇਹ ਆਪਾਂ ਪਹਿਲਾਂ ਕਿੰਨੀ ਵਾਰੀ ਡਿਸਕਸ ਕਰ ਚੁੱਕੇ ਹਾਂ ਔਰ ਕਈ ਸਾਲਾਂ ਤੋਂ ਇਹ ਗੱਲਬਾਤ ਚੱਲ ਰਹੀ ਹੈ। ਸੋ ਸਰ ਸਮੀਪ ਸਿੰਘ ਗੁਮਟਾਲਾ ਅਤੇ ਮੇਰੇ ਨਾਲ ਮੋਹਿਤ ਧੰਜੂ ਜੀ ਅੱਜ ਸ਼ਾਮਲ ਰਹਿਣਗੇ। ਮਿਨਿਸਟਰ ਸਾਡੇ ਨਾਲ 10:40 ਦੇ ਕਰੀਬ ਅੱਜ ਮਿਨਿਸਟਰ ਅਲਗਬਰਾ ਸ਼ਾਮਲ ਹੋਣਗੇ। ਇਹ ਡਿਸਕਸ਼ਨ ਚੱਲਣੀ ਦਰਅਸਲ ਉਹਨਾਂ ਦੇ ਨਾਲ ਕਿ ਜੇ ਤੁਸੀਂ ਇਸ ਦੇ ਵਿੱਚ ਚੇਨਈ, ਮਦਰਾਸ ਅਤੇ ਕਲਕੱਤਾ ਅਤੇ ਬੰਗਲੌਰ ਅਤੇ ਹੈਦਰਾਬਾਦ ਵਗੈਰਾ ਇਹੋ ਜਿਹੇ ਏਅਰਪੋਰਟ ਸ਼ਾਮਲ ਕਰ ਰਹੇ ਨੇ ਨਵੇਂ ਐਗਰੀਮੈਂਟ ਦੇ ਵਿੱਚ, ਜਿਹੜਾ ਕਿ ਸਾਡਾ ਉਹਨਾਂ ਨਾਲ ਆਸਮਾਨ ਭਾਰਤ ਦੇ ਨਾਲ ਸਾਂਝਾ ਕਰਨ ਦਾ ਇੱਕ ਐਗਰੀਮੈਂਟ ਹੋਇਆ ਕਿ ਜਿੰਨੀਆਂ ਮਰਜ਼ੀ ਫਲਾਈਟਸ ਨੇ ਜਿਹੜੇ ਮਰਜ਼ੀ ਤੁਸੀਂ ਉੱਥੋਂ ਚੁਣ ਸਕਦੇ ਹੋ। ਉਹਨਾਂ ਦਾ ਇੱਕ ਨੰਬਰ ਹੈ, ਉਸ ਨੰਬਰ ਜਿਹੜੇ ਏਅਰਪੋਰਟ ਨੇ ਇਹ ਚੁਣ ਸਕਦੀਆਂ ਨੇ, ਜਿਵੇਂ ਏਅਰ ਕੈਨੇਡਾ ਵਗੈਰਾ। ਔਰ ਸਿੱਤਮ ਦੀ ਗੱਲ ਇਹ ਰਹੀ ਕਿ ਅਸੀਂ ਸਾਰੇ ਇਹ ਸਮਝਦੇ ਰਹੇ ਕਿ ਭਾਰਤ ਦੀ ਸਰਕਾਰ ਉੱਥੇ ਡਾਇਰੈਕਟ ਫਲਾਈਟ ਨਹੀਂ ਚੱਲਣ ਦਿੰਦੀ, ਉੱਥੇ ਲੈਂਡ ਨਹੀਂ ਕਰਨ ਦਿੰਦੀ। ਜਿਉਂ-ਜਿਉਂ ਇਸ 'ਚ ਹੋਰ ਡਿੱਗ ਕੀਤਾ, ਸਰ ਸਮੀਪ ਸਿੰਘ ਨੇ ਵੱਖ-ਵੱਖ ਏਅਰਲਾਈਨਸ ਨਾਲ ਅਤੇ ਖਾਸ ਤੌਰ 'ਤੇ ਏਵੀਏਸ਼ਨ ਮੰਤਰੀ ਭਾਰਤ ਦੇ ਅਤੇ ਇੱਥੋਂ ਦੇ ਏਵੀਏਸ਼ਨ ਮੰਤਰੀ, ਇਹਨਾਂ ਨਾਲ ਮੀਟਿੰਗਸ ਕੀਤੀਆਂ, ਪ੍ਰੈਜੈਂਟੇਸ਼ਨਸ ਕੀਤੀਆਂ, ਤਾਂ ਉਸ ਤੋਂ ਬਾਅਦ ਨਤੀਜਾ ਇਹ ਨਿਕਲਿਆ ਕਿ ਭਾਰਤ ਦੀ ਸਰਕਾਰ ਨਹੀਂ ਕੋਈ ਰੁਕਾਵਟ ਪਾ ਰਹੀ। ਇਹ ਤਾਂ ਕੈਨੇਡਾ ਦੀ ਸਰਕਾਰ ਜਾਂ ਕੈਨੇਡਾ ਦੀਆਂ ਏਅਰਲਾਈਨਾਂ, ਜਿਨ੍ਹਾਂ 'ਚ ਜਿਵੇਂ ਏਅਰ ਕੈਨੇਡਾ 'ਚ ਇਹਨਾਂ ਦੇ ਕੁਝ ਸ਼ੇਅਰ ਵੀ ਖਰੀਦੇ ਹੋਏ ਨੇ ਸਾਡੀ ਫੈਡਰਲ ਸਰਕਾਰ ਦੇ, ਇਹ ਨਹੀਂ ਚਾਹੁੰਦੀਆਂ। ਔਰ ਇਹ ਪੈਸੇਂਜਰ ਜਿਹੜੇ ਜਾ ਰਹੇ ਨੇ ਪੰਜਾਬ ਦੇ ਇੱਥੋਂ ਵੈਨਕੂਵਰ ਤੋਂ ਟੋਰਾਂਟੋ ਤੋਂ ਕੈਲਗਰੀ ਐਡਮਿੰਟਨ ਤੋਂ ਜਿਹੜੇ ਪੈਸੇਂਜਰ ਜਾ ਰਹੇ ਨੇ ਉਹਨਾਂ 'ਚ ਸਭ ਤੋਂ ਵੱਡੀ ਗਿਣਤੀ ਤਕਰੀਬਨ 80% ਤੋਂ ਵੱਧ ਜਿਹੜੇ ਪੈਸੇਂਜਰ ਨੇ ਉਹ ਪੰਜਾਬ ਜਾਣ ਵਾਲੇ ਨੇ, ਲੇਕਿਨ ਉਹਨਾਂ ਨੂੰ ਦਿੱਲੀ ਰਾਹੀਂ ਜਾਣਾ ਪੈ ਰਿਹਾ ਹੈ। ਹੁਣ ਇਸ਼ੂ ਇਹੀ ਹੈ ਕਿ ਜਦੋਂ ਇਹ ਐਗਰੀਮੈਂਟ ਹੋਇਆ, ਆ ਨਵਾਂ ਐਗਰੀਮੈਂਟ ਆ ਜਿਹੜਾ ਕਾਮਨ ਸਕਾਈਜ਼ ਦਾ ਜਿਹੜਾ ਇਹ ਐਗਰੀਮੈਂਟ ਆ, ਇਹਦੇ ਵਿੱਚ ਕਿਉਂ ਨਹੀਂ ਅੰਮ੍ਰਿਤਸਰ ਸਾਹਿਬ ਨੂੰ ਸ਼ਾਮਲ ਕੀਤਾ ਗਿਆ ਜਦਕਿ ਹੈਦਰਾਬਾਦ ਨੂੰ ਕਿੰਨੇ ਕੁ ਲੋਕ ਜਾ ਰਹੇ ਨੇ, ਚੇਨਈ ਨੂੰ ਕਿੰਨੇ ਕੁ ਲੋਕ ਜਾ ਰਹੇ ਨੇ, ਕਲਕੱਤੇ ਦੇ ਕਿੰਨੇ ਕੁ ਪੈਸੇਂਜਰਸ ਹੁੰਦੇ ਨੇ ਜਦੋਂ ਤੁਸੀਂ ਇੱਥੋਂ ਦਿੱਲੀ ਨੂੰ ਜਾਂਦੇ ਹੋ, ਜਾਂ ਸਿੱਧੇ ਵੀ ਕਿੰਨੇ ਪੈਸੇਂਜਰ ਜਾਂਦੇ ਨੇ। ਸੋ ਇਸ ਕਿਸਮ ਦੇ ਸਵਾਲ ਪੈਦਾ ਹੋਏ ਨੇ, ਜਿਹਦੇ ਕਰਕੇ ਅਸੀਂ ਅੱਜ ਮਿਨਿਸਟਰ ਆਨਰੇਬਲ ਜਿਹੜੇ ਅਲਗਬਰਾ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਮੈਂ ਧੰਜੂ ਜੀ ਨਾਲ ਗੱਲ ਕਰਨਾ ਚਾਹੁੰਦਾ, ਫਿਰ ਉਸ ਤੋਂ ਬਾਅਦ ਸਮੀਪ ਸਿੰਘ ਜੀ ਮੇਰੇ ਨਾਲ ਜ਼ੂਮ 'ਤੇ ਸ਼ਾਮਲ ਨੇ, ਅਤੇ ਉਸ ਤੋਂ ਬਾਅਦ ਮਿਨਿਸਟਰ ਸ਼ਾਮਲ ਹੋਣਗੇ। ਬਹੁਤ ਧੰਜੂ ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਵੈਲਕਮ। ਸਤਿ ਸ਼੍ਰੀ ਅਕਾਲ ਥਿੰਨ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਅਤੇ ਤੁਹਾਡੇ ਥਰੂ ਲੋਕਾਂ ਨੂੰ ਬਹੁਤ ਜਾਗਰੂਕ ਹੁੰਦੇ ਆ ਜਿਹੜੀ ਇਨਫੋਰਮੇਸ਼ਨ ਅਸੀਂ ਪ੍ਰੋਵਾਈਡ ਕਰਦੇ ਹਾਂ। ਮਿਹਰਬਾਨੀ। ਹੁਣ ਇਸ਼ੂ ਕੀ ਹੈ, ਜਿਹੜਾ ਲੇਟਲੀ ਇਸ਼ੂ ਕੀ ਹੈ? ਪਹਿਲੀਆਂ ਗੱਲਾਂ ਤਾਂ ਮੇਰੇ ਖਿਆਲ ਆਪਾਂ ਸਮਝਾ ਚੁੱਕੇ ਹਾਂ ਸਾਰੇ ਸੁਣਨ ਵਾਲੇ। ਨਵਾਂ ਇਸ਼ੂ ਇਹ ਬਹੁਤ ਵੱਡਾ ਇਸ਼ੂ ਬਣ ਗਿਆ ਵਾ
ਕੈਨੇਡਾ ਇੰਡੀਆ ਨੇ ਜਿਹਨੂੰ ਇਹਨਾਂ ਨੇ ਓਪਨ ਸਕਾਈ ਪੋਲਿਸੀ ਦਾ ਨਾਂ ਦਿੱਤਾ ਅਤੇ ਕੈਨੇਡਾ ਉਹਨੂੰ ਬਲੂ ਸਕਾਈ ਪੋਲਿਸੀ ਕਹਿੰਦਾ ਵਾ। ਉਹਦੇ ਤਹਿਤ ਇਹ ਹੋਇਆ ਕਿ ਕੈਨੇਡਾ ਨੇ ਇੰਡੀਆ 'ਚ 6 ਏਅਰਪੋਰਟ ਸਿਲੈਕਟ ਕੀਤੇ ਆ, ਜਿਨ੍ਹਾਂ 'ਚ ਦਿੱਲੀ, ਬੰਬੇ, ਬੈਂਗਲੌਰ, ਹੈਦਰਾਬਾਦ ਅਤੇ ਕਲਕੱਤਾ ਐਂਡ ਚੇਨਈ ਆ। ਇਹ 6 ਏਅਰਪੋਰਟ ਆ। ਅਤੇ ਕੈਨੇਡਾ ਨੇ ਇੰਡੀਆ ਨੂੰ ਟੋਰਾਂਟੋ, ਐਡਮਿੰਟਨ, ਵੈਨਕੂਵਰ, ਮੌਂਟਰੀਆਲ +2 ਐਡੀਸ਼ਨਲ ਪੁਆਇੰਟ ਸਿਲੈਕਟ ਕਰਨ ਦੀ ਆਪਸ਼ਨ ਦਿੱਤੀ ਆ। ਪੁਰਾਣੇ ਸਮਝੌਤਿਆਂ 'ਚ ਇੰਡੀਆ ਨੇ ਕੈਲਗਰੀ ਵੀ ਰੱਖਿਆ ਸੀ ਅਤੇ ਓਟਵਾ ਵੀ ਰੱਖਿਆ ਸੀ। ਸੋ ਇੱਦਾਂ ਮਤਲਬ ਮੇਰੇ ਸਮਝਾਉਣ ਦਾ ਮਤਲਬ ਇੱਦਾਂ ਲੈਣ ਦੇਣ ਹੁੰਦਾ ਏਅਰਪੋਰਟਸ ਦਾ। ਸੋ ਇੱਥੇ ਇਹ ਆਉਂਦਾ ਕਿ 1 ਸਾਲ ਹੋ ਗਿਆ ਜਦੋਂ ਅਸੀਂ ਬਹੁਤ ਜ਼ਿਆਦਾ ਇਸ ਨੂੰ ਇਸ਼ੂ ਨੂੰ ਉਭਾਰਿਆ, ਲੋਕੀ ਵੀ ਜਾਗਰੂਕ ਹੋਏ ਆ। ਅਤੇ ਹੁਣ ਨਵੇਂ ਸਮਝੌਤਿਆਂ 'ਚ ਅਸੀਂ ਅੰਮ੍ਰਿਤਸਰ ਏਅਰਪੋਰਟ ਦਾ ਨਾਮ ਨਹੀਂ ਵੇਖਦੇ, ਜਦ ਕਿ ਪੁਰਾਣਾ ਜਿਹੜਾ ਸਮਝੌਤਾ ਸੀ ਅਸੀਂ ਸਮਝਦੇ ਹਾਂ ਬੈਟਰ ਹੀ ਕੈਨੇਡਾ ਲਈ। ਉਹਦੇ 'ਚ ਕੀ ਸੀ, ਸੇਮ ਏਅਰਪੋਰਟਸ ਕੈਨੇਡਾ ਨੂੰ ਮਿਲੇ ਹੋਏ ਸੀ, ਜਿਹੜੀ ਅਸੀਂ ਇੰਡੀਅਨ ਗੌਰਮੈਂਟ ਤੋਂ ਇਨਫੋਰਮੇਸ਼ਨ ਲਈ ਆ ਅਤੇ ਔਨਲਾਈਨ ਵੀ ਅਵੇਲੇਬਲ ਆ। ਉਹ 'ਚ 6+6 ਦੀ ਆਪਸ਼ਨ ਸੀ ਕੈਨੇਡਾ ਕੋਲ। 6 ਮੇਨ ਜਿਹੜੇ ਅੱਜ ਮਿਲੇ ਆ, +6 ਐਡੀਸ਼ਨਲ ਪੁਆਇੰਟਸ ਹੋਰ ਕੈਨੇਡਾ ਸਿਲੈਕਟ ਕਰ ਸਕਦਾ ਸੀ। ਸੋ ਉਹਦਾ ਮਤਲਬ ਇਹ ਸੀਗਾ ਕਿ ਜੇ ਕੈਨੇਡਾ ਚਾਹੁੰਦਾ ਤਾਂ ਅੰਮ੍ਰਿਤਸਰ ਨੂੰ ਐਜ਼ ਅ ਪੁਆਇੰਟ ਆਫ ਕਾਲ ਡੈਜ਼ੀਗਨੇਟ ਕਰ ਸਕਦਾ ਸੀ। ਬਟ ਨਵੇਂ ਸਮਝੌਤਿਆਂ 'ਚ ਸਿਰਫ 6 ਹੀ ਦੱਸੇ ਗਏ ਆ। ਉਹੀ ਟਰਾਂਸਪੋਰਟ ਕੈਨੇਡਾ ਦੀ ਵੈਬਸਾਈਟ ਦੇ ਉੱਤੇ ਆ। ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ ਕਿ ਪੂਰਾ ਐਗਰੀਮੈਂਟ ਕਢਾ ਕੇ ਪੜ੍ਹੀਏ, ਉਹਦੇ 'ਚ ਹੋਰ ਪਲੱਸ ਦੀ ਆਪਸ਼ਨ ਹੈਗੀ ਆ ਕਿ ਨਹੀਂ ਹੈਗੀ। ਜੇ ਨਹੀਂ ਹੈਗੀ ਦੈਨ ਵੀ ਆਰ ਸਟੱਕ ਵਿਦ ਓਨਲੀ 6 ਏਅਰਪੋਰਟਸ। ਅਤੇ ਪੰਜਾਬੀਆਂ ਲਈ ਤਾਂ ਸੇਮ ਉਹੀ ਚੀਜ਼ ਹੀ ਰਹੀ। ਦਿੱਲੀ ਉਹ ਪਹਿਲੋਂ ਵੀ ਜਾਂਦੇ ਸੀ, ਦਿੱਲੀ ਉਹਨਾਂ ਨੇ ਜਾਂਦੇ ਰਹਿਣਾ। ਮੇਰੇ ਨਾਲ ਸਮੀਪ ਸਿੰਘ ਜੀ ਨੇ। ਸੋ ਸਮੀਪ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਆਇਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪਹਿਲੀ ਵਾਰੀ ਵੀਡੀਓ ਰਾਹੀਂ ਸਾਰਿਆਂ ਦੇ ਸਾਹਮਣੇ ਅਸੀਂ ਪੇਸ਼ ਹੋ ਰਹੇ ਹਾਂ, ਕਹਿ ਲਈਏ ਜਾਂ ਕਿਸ ਤਰ੍ਹਾਂ ਵੀ ਆ। ਬਹੁਤ ਬਹੁਤ ਧੰਨਵਾਦ ਹੈ ਜੀ। ਜੀ ਆਇਆਂ ਨੂੰ। ਜਿਸ ਦਿਨ ਤੋਂ ਇਹ ਓਪਨ ਸਕਾਈ ਐਗਰੀਮੈਂਟ ਹੋਇਆ ਕੈਨੇਡਾ ਅਤੇ ਇੰਡੀਆ ਦਾ, ਉਸ ਦਿਨ ਤੋਂ ਹੀ ਅਦਮੂਲ ਉੱਠਿਆ ਹੋਇਆ, ਭਾਵੇਂ ਉਹ ਟੋਰਾਂਟੋ ਦੇ ਲੋਕ ਸਨ ਜਾਂ ਵੈਨਕੂਵਰ ਦੇ ਲੋਕ ਨੇ, ਕੈਨੇਡਾ ਦੇ ਵਿੱਚ ਖਾਸ ਤੌਰ ਦੇ ਉੱਤੇ, ਕਿ ਇਹਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਕਿਉਂ ਨਹੀਂ ਸ਼ਾਮਲ ਕੀਤਾ ਗਿਆ। ਸੋ ਇਹਦੇ ਬਾਰੇ ਜਦੋਂ ਵੀ ਤੁਸੀਂ ਕੋਈ ਪ੍ਰੈਜੈਂਟੇਸ਼ਨਸ ਪਹਿਲਾਂ ਕੀਤੀਆਂ ਨੇ, ਏਅਰ ਕੈਨੇਡਾ ਦੇ ਅਫੀਸ਼ੀਅਲਸ ਨੂੰ ਮਿਲੇ ਹੋ, ਏਅਰ ਇੰਡੀਆ ਦੇ ਅਫੀਸ਼ੀਅਲਸ ਨੂੰ ਮਿਲੇ ਆ, ਹੁਣ ਕਿੱਥੇ ਖੜ੍ਹੇ ਆ ਆਪਾਂ? ਹਾਂਜੀ ਜੀ, ਮੋਹਿਤ ਨੇ ਆਲਰੇਡੀ ਦੱਸਿਆ ਕਿ ਅਸੀਂ ਇੱਥੇ ਖੜੇ ਹਾਂ ਕਿ ਜਿਹੜੀਆਂ ਪਹਿਲਾਂ ਸਾਨੂੰ ਲੱਗਦਾ ਸੀ ਕਿ ਆਪਸ਼ਨ ਹੈ ਕੈਨੇਡੀਅਨ ਕੈਰੀਅਰਸ ਕੋਲ ਕਿ ਉਹ ਮੰਗ ਸਕਦੇ ਨੇ ਅੰਮ੍ਰਿਤਸਰ ਜਾਣ ਲਈ ਪਰਮਿਸ਼ਨ, ਪਰ ਹੁਣ ਜਿਹੜੇ ਨਵੇਂ ਬਾਇਲੇਟਰਲ ਸਾਈਨ ਹੋ ਗਏ ਨੇ ਉਹਦੇ ਤਹਿਤ ਹੁਣ ਅੰਮ੍ਰਿਤਸਰ ਤੇ ਉਹਦੇ 'ਚ ਹੈ ਨਹੀਂ। ਪਰ ਦੂਜੇ ਪਾਸੇ ਇਹ ਹੈ ਕਿ ਮੈਂ ਕਲੀਅਰ ਕਰ ਦੇਵਾਂ, ਮੋਹਿਤ ਨੇ ਦੱਸ ਦਿੱਤਾ ਹੈ ਕਿ ਇੰਡੀਅਨ ਕੈਰੀਅਰਸ ਉੱਥੋਂ 4 ਏਅਰਪੋਰਟਸ ਤੇ ਆ ਸਕਦੇ ਨੇ +2, ਜਿਸ 'ਚ ਅੰਮ੍ਰਿਤਸਰ ਵੀ ਸ਼ਾਮਲ ਹੈ। ਸੋ ਅਸੀਂ ਹੁਣ ਖੜੇ ਹਾਂ ਕਿ ਕੈਨੇਡੀਅਨ 에ਅਰਲਾਈਨ ਕੋਈ ਨਹੀਂ ਅੰਮ੍ਰਿਤਸਰ ਜਾ ਸਕਦੀ ਜੇ ਇਹ ਹਵਾਈ ਸਮਝੌਤਿਆਂ ਸਿਰਫ 6 ਨੇ ਜੋ ਇਹ ਸੁਣਿਆ ਵਾ, ਤੇ ਇੰਡੀਅਨ ਕੈਰੀਅਰਸ ਅੰਮ੍ਰਿਤਸਰ ਤੋਂ ਆ ਸਕਦੇ ਨੇ 4 ਤੇ +2 ਏਅਰਪੋਰਟਸ ਤੋਂ। ਹੁਣ ਅਸੀਂ ਇੱਥੇ ਖੜੇ ਹਾਂ ਤੇ ਤੁਸੀਂ ਦੱਸਿਆ ਕਿ ਬੜਾ ਇਸ ਤਰ੍ਹਾਂ ਪਿਛਲੇ ਜਦੋਂ ਕੁਝ ਹਫ਼ਤੇ ਪਹਿਲਾਂ ਇਹ ਅਨਾਉਂਸ ਕੀਤਾ, ਮੈਨੂੰ ਅਮਰੀਕਾ ਬਹੁਤ ਕਾਲਸ ਆਈਆਂ ਥਿੰਨ ਸਾਹਿਬ, ਬਹੁਤ ਕਾਲਸ ਆਈਆਂ। ਸਾਰਿਆਂ ਨੇ ਕਿਹਾ ਵਧਾਈ ਹੋਵੇ, ਕਿਉਂਕਿ ਕਾਫੀ ਲੋਕਾਂ ਨੂੰ ਸਮਝ ਨਹੀਂ ਹੈ। ਉਹਨਾਂ ਨੇ ਕਿਹਾ ਕਿ ਓਪਨ ਸਕਾਈ ਹੋ ਗਈ ਹੈ ਤੇ ਪੰਜਾਬੀਆਂ ਨੇ ਸੋਚਿਆ ਕਿ ਹੁਣ ਜਦੋਂ ਮਰਜ਼ੀ ਜਿਹੜੀ ਮਰਜ਼ੀ 에ਅਰਲਾਈਨ ਫਲਾਈਟ ਸ਼ੁਰੂ ਕਰ ਦੇਗੀ, ਭਾਵੇਂ ਅੰਮ੍ਰਿਤਸਰ ਕਿਉਂ ਨਾ ਹੋਵੇ। ਸੋ ਬਾਅਦ ਚ ਜਦੋਂ ਪੜ੍ਹਿਆ, ਫਿਰ ਇਹ ਦੱਸਿਆ ਤੁਹਾਡੇ ਮਾਧਿਅਮ ਰਾਹੀਂ, ਅਗਲੇ ਦਿਨ ਤੁਹਾਡੇ ਕੋਲ ਵੀ ਅਸੀਂ ਉਦੋਂ ਆਏ। ਸੋ ਇਹ ਚੀਜ਼ ਜਿਹੜੀ ਹੈ ਹੁਣ ਸਾਨੂੰ ਇਹ ਹੋ ਗਿਆ ਹੈ ਕਿ ਹੁਣ we are only dependent on the Indian carriers now. ਸੋ ਹੁਣ ਸਿਰਫ ਅਸੀਂ ਇੰਡੀਆ ਦੀ 에ਅਰਲਾਈਨਸ ਤੇ ਡਿਪੈਂਡੈਂਟ ਹੋ ਗਏ ਹਾਂ। ਤੇ ਇਹ ਮਸਲਾ ਹੁਣ ਇਹੀ ਰਹਿ ਗਿਆ ਕਿ ਸਾਡੀ ਜਿਹੜੀ ਮੀਟਿੰਗਸ ਹੋਈਆਂ, ਜਿਸ ਤੁਸੀਂ ਵੀ ਸ਼ਾਮਲ ਸੀ ਏਅਰ ਕੈਨੇਡਾ ਦੇ ਨਾਲ, 1 ਮਈ ਕਿ 30 ਅਪ੍ਰੈਲ ਨੂੰ ਜਿਹੜੀ ਮੀਟਿੰਗ ਹੋਈ ਸੀ, ਉਹ 'ਚ ਵੀ ਏਅਰ ਕੈਨੇਡਾ ਦੇ ਆਫੀਸ਼ੀਅਲਸ ਨੇ ਇਹ ਨਹੀਂ ਸੀ ਕਿਹਾ ਸੀ ਕਿ ਅੰਮ੍ਰਿਤਸਰ ਨਹੀਂ ਜਾ ਸਕਦੇ। ਸਾਡੀ ਉਹ ਸੈਕਿੰਡ ਮੀਟਿੰਗ ਸੀ, we were going to do more। ਪਰ ਹੁਣ ਤੇ ਏਅਰ ਕੈਨੇਡਾ ਨੂੰ ਪੱਲਾ ਝਾੜਨ ਦਾ ਸੌਖਾ ਬਹਾਨਾ ਮਿਲ ਗਿਆ, ਮੈਂ ਕਹਾਂਗਾ ਕਿ ਉਹਨਾਂ ਨੇ ਕਹਿਣਾ ਕਿ ਅਸੀਂ ਉੱਥੇ ਜਾ ਹੀ ਨਹੀਂ ਸਕਦੇ। ਸੋ ਹੁਣ ਕੀ ਕੀਤਾ ਜਾ ਸਕਦਾ? ਜਿਹੜੇ ਐਡੀਸ਼ਨਲ ਪੁਆਇੰਟ ਆਫ ਕਾਲ ਨੇ ਉਹਨਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਦਾ ਨਾਂ ਨਹੀਂ ਸ਼ਾਮਲ ਕੀਤਾ ਜਾ ਸਕਦਾ? ਥਿੰਨ ਸਾਹਿਬ, ਇਹ ਦੋਵੇਂ ਕੰਟਰੀਜ਼ ਦੇ ਨੈਗੋਸ਼ੀਏਸ਼ਨਸ ਹੁੰਦੀਆਂ ਨੇ। ਹੁਣ ਇਹ ਮੰਤਰੀ ਸਾਹਿਬ ਦੱਸ ਸਕਦੇ ਨੇ ਕਿ ਉੱਥੇ ਨੈਗੋਸ਼ੀਏਸ਼ਨ 'ਚ ਜੋ ਸੁਣਨ 'ਚ ਆ ਰਿਹਾ ਵਾ ਕਿ ਇਹਨਾਂ ਨੇ ਕਿਹਾ ਸੀ, ਕੁਝ ਨੇ ਮੀਡੀਆ 'ਚ ਕਿਹਾ ਵਾ, ਇਹਨਾਂ ਦੇ ਐਮਪੀਜ਼ ਨੇ, ਕਿ ਇਹਨਾਂ ਨੇ ਮੰਗਿਆ ਸੀ ਅੰਮ੍ਰਿਤਸਰ ਤੇ ਇੰਡੀਆ ਨੇ ਕਿਹਾ ਸੀ Tier 1 ਏਅਰਪੋਰਟਸ ਨੂੰ ਪ੍ਰਮੋਟ ਕਰਨਾ ਹੈ, ਵਿਚ ਇਜ਼ ਫਾਈਨ। ਕਿਉਂਕਿ ਥਿੰਨ ਸਾਹਿਬ, ਕੋਈ ਵੀ ਕੰਟਰੀ ਹੈ ਉਹ ਚਾਹੁੰਦੀ ਹੈ ਕਿ ਵੱਡੇ ਵੱਡੇ ਹਬਸ ਹੋਣ। ਕੈਨੇਡਾ ਵੀ ਚਾਹੁੰਦਾ ਵਾ ਕਿ ਸਾਡੇ ਟੋਰਾਂਟੋ, ਵੈਨਕੂਵਰ ਏਅਰਪੋਰਟ ਬਹੁਤੇ ਐਕਸਪੈਂਡ ਕਰਨ। ਬਾਕੀ ਜਿਸ ਤਰ੍ਹਾਂ ਇਹਨਾਂ ਨੇ 4 ਦੇ ਦਿੱਤੇ, 2 ਆਪਸ਼ਨਲ ਦੇ ਦਿੱਤੇ। ਸਾਨੂੰ ਇਹ ਹੈ ਕਿ ਉੱਥੇ ਜੇ ਇੰਨੀ ਗੱਲ ਹੋਈ ਸੀ ਕਿ ਹਾਲੇ 50% ਵੀ, ਜਿੱਦਾਂ ਮੋਹਿਤ ਨੇ ਦੱਸਿਆ 6 ਮਿਲੇ ਆ, ਪਰ ਇਹ 'ਚ ਮੈਂ ਦੱਸ ਦੇਵਾਂ 35 ਫਲਾਈਟਸ ਇਹ ਆਪਰੇਟ ਕਰ ਸਕਦੇ ਸੀ, ਜਿਹੜਾ 2011 'ਚ ਐਗਰੀਮੈਂਟ ਕੀਤਾ।
35 ਫਲਾਈਟ ਤੇ ਥਿੰਨ ਸਾਹਿਬ ਦੇਖੋ 11 ਸਾਲ ਹੋ ਗਏ ਨੇ ਤੇ 11 ਸਾਲਾਂ 'ਚ ਇਹਨਾਂ ਨੇ 14 ਫਲਾਈਟ ਚਲਾਈਆਂ ਨੇ ਵੱਧ ਤੋਂ ਵੱਧ ਹਾਲੇ ਹਫ਼ਤੇ 'ਚ। ਕੋਵਿਡ ਦੌਰਾਨ ਵੀ ਵੱਧ ਤੋਂ ਵੱਧ 15 ਹੋਈਆਂ ਸੀ ਹਫ਼ਤੇ 'ਚ ਏਅਰ ਕੈਨੇਡਾ ਦੀਆਂ। ਸੋ 11 ਸਾਲਾਂ 'ਚ ਇਹ ਅੱਧੀਆਂ ਵੀ ਨਹੀਂ ਕਰ ਸਕੇ। ਸੋ ਇਹੋ ਹੀ ਦੱਸ ਸਕਦੇ ਨੇ ਕਿ ਇਹਦੇ ਨਾਲ ਕੀ ਐਡਵਾਂਟੇਜ ਹੋਇਆ ਸਾਨੂੰ ਤੇ 6 ਪੁਆਇੰਟ ਲੂਜ਼ ਕਰ ਗਿਆ ਸੀ 6 에ਅਰਪੋਰਟ। ਹੁਣ ਤੁਸੀਂ ਗੱਲ ਕੀਤੀ ਐਡ ਕਰ ਸਕਦੇ, ਹਾਂਜੀ ਏਅਰ ਕੈਨੇਡਾ ਜੇ ਕੱਲ ਕਵੇ ਇਹਨਾਂ ਨੂੰ ਕਿ ਅਸੀਂ ਜਾਣਾ ਚਾਹੁੰਦੇ ਹਾਂ ਅੰਮ੍ਰਿਤਸਰ, ਫਿਰ ਇਹ ਇੰਡੀਆ ਤੇ ਡਿਪੈਂਡੈਂਟ ਹੋਏਗਾ ਕਿ ਉਹ ਇਹਨਾਂ ਦੀ ਡਿਮਾਂਡ ਕਿੰਨੀ ਮੰਨਦੇ ਨੇ, ਫਿਰ ਨੈਗੋਸ਼ੀਏਸ਼ਨਸ ਹੋਣਗੀਆਂ ਐਂਡ ਦੈਨ ਇਟ ਕੈਨ ਬੀ ਮੋਡੀਫਾਈਡ। ਇਹ ਨਹੀਂ ਕਿ ਮੋਡੀਫਾਈਡ ਨਹੀਂ, ਬਟ ਇਹ ਉਦੋਂ ਤੋਂ ਡਿਪੈਂਡ ਹੋਏਗਾ। ਬਟ 에ਅਰਲਾਈਨਸ ਜਨਰਲੀ ਤਿੰਨ ਸਾਹਿਬ ਇੰਨੀ ਖੱਜਲ ਖੁਆਰੀ ਕਹਿ ਲੋ ਜਾਂ ਇੰਨਾ ਕਰਦੀਆਂ ਨਹੀਂ ਕਿ ਹਾਂਜੀ ਉਹ ਬੜੇ ਡੈਸਪਰੇਟ ਹੋ ਜਾਣ ਕਿ ਫਿਰ ਅਸੀਂ ਅੰਮ੍ਰਿਤਸਰ ਹੀ ਜਾਣਾ। ਅੱਛਾ ਸਮੀਪ ਸਿੰਘ ਜੀ, ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਹੁਣ ਇਹ ਆ ਕਿ ਤੁਸੀਂ ਏਅਰ ਕੈਨੇਡਾ ਦੇ ਕਿਉਂ ਮਗਰ ਪਏ ਹੋਏ ਹੋ? ਕਿਉਂ ਨਹੀਂ ਤੁਸੀਂ ਕਿਸੇ ਹੋਰ ਏਅਰਲਾਈਨ ਨੂੰ ਕੰਟੈਕਟ ਕਰ ਲੈਂਦੇ ਜਿਹੜੀ ਕੈਨੇਡਾ ਤੋਂ ਸਿੱਧੀ ਅੰਮ੍ਰਿਤਸਰ ਸਾਹਿਬ ਨੂੰ ਉੱਡਣ ਨੂੰ ਤਿਆਰ ਹੋਵੇ? ਹਾਂਜੀ ਜੀ, ਅਸੀਂ ਉਧਰ ਜੇ ਆਪਾਂ ਇੰਡੀਆ ਦੀ ਗੱਲ ਕਰੀਏ, ਆਲਰੇਡੀ ਮੈਂ ਅਕਤੂਬਰ 'ਚ ਏਅਰ ਇੰਡੀਆ ਨੂੰ ਲੈਟਰ ਲਿਖੀ ਸੀ ਤੇ ਉਹਨਾਂ ਨੇ ਕਿਹਾ ਸੀ ਸਾਡੇ ਕੋਲ ਨਵੇਂ ਜਹਾਜ਼ ਆ ਰਹੇ ਨੇ ਤੇ ਅਸੀਂ ਰਾਊਟ ਜ਼ਰੂਰ ਪ੍ਰਪੋਜ਼ਲ ਸਟੱਡੀ ਕਰਾਂਗੇ। ਜੇ ਆਪਾਂ ਇੱਧਰ ਗੱਲ ਕਰੀਏ, ਵੈਸਟ ਜੈਟ ਜਿਹੜੀ ਹੈ ਉਹ ਵੀ ਨਵੇਂ ਜਹਾਜ਼ ਲੈ ਰਹੀ ਹੈ ਤੇ ਮੈਂ ਤੇ ਮੇਰਾ ਵੀਰ ਤੇ ਨਾਲ ਅਨੰਤ, ਅਸੀਂ ਤਿੰਨਾਂ ਨੇ ਆਲਰੇਡੀ ਵੈਸਟ ਜੈਟ ਨੂੰ ਵੀ ਅਪਰੋਚ ਕਰਨ ਦੀ। ਮੈਂ ਜਦੋਂ ਲਾਸਟ ਟਾਈਮ ਮੰਤਰੀ ਸਾਹਿਬ ਨੂੰ ਮਿਲਿਆ ਸੀ, ਮਿਨਿਸਟਰ ਅਲਗਾਬਰਾ ਜੀ ਨੂੰ, ਉਦੋਂ ਅਸੀਂ ਗੱਲ ਕੀਤੀ ਸੀ ਕਿ ਉਹ ਕਹਿੰਦੇ ਸੀ ਮੈਂ ਏਅਰ ਕੈਨੇਡਾ ਤੱਕ ਪਹੁੰਚ ਕਰਾਂਗਾ। ਅਸੀਂ ਉਹਨਾਂ ਨੂੰ ਕਿਹਾ ਸੀ ਵੈਸਟ ਜੈਟ ਤੱਕ ਵੀ ਪਹੁੰਚ ਕਰੋ। ਹਾਂਜੀ ਜ਼ਰੂਰ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਵੈਸਟ ਜੈਟ ਵੀ ਐਕਸਪੈਂਡ ਕਰ ਰਹੀ ਹੈ ਤੇ ਨਾਲ ਦੀ ਨਾਲ ਅੱਜ ਹੁਣੇ ਰੈਡ ਐਫਐਮ ਨੇ ਹੁਣੇ ਨਿਊਜ਼ ਦਿੱਤੀ ਹੈ ਇਸ ਤੋਂ ਪਹਿਲਾਂ ਕਿ ਏਅਰ ਇੰਡੀਆ ਤੇ ਵਿਸਤਾਰਾ ਦੋ ਵੱਡੀਆਂ 에ਅਰਲਾਈਨਸ ਜਿਹੜੀਆਂ ਨੇ ਉਹ ਹੁਣ ਮਰਜ ਹੋਣ ਜਾ ਰਹੀਆਂ ਨੇ 2024 ਦੇ ਸ਼ੁਰੂ ਵਿੱਚ। ਸੋ ਇਟਸ ਗੋਇੰ ਟੂ ਬਿਕਮ ਵਨ ਆਫ ਦ ਬਿਗੇਸਟ 에ਅਰਲਾਈਨ ਇਨ ਇੰਡੀਆ, ਜਿਹਦੀ ਸਭ ਤੋਂ ਵੱਡੀ ਮਾਰਕੀਟ ਹੋਏਗੀ ਇੰਟਰਨੈਸ਼ਨਲ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹਨੂੰ ਧਿਆਨ ਰੱਖਦੇ ਹੋਏ ਹਾਂਜੀ ਅਸੀਂ ਉਹਨਾਂ ਤੱਕ ਵੀ ਅਪਰੋਚ ਕਰ ਰਹੇ ਹਾਂ ਤੇ ਨਾਲ ਦੀ ਨਾਲ ਇਹ ਵੀ ਕੋਸ਼ਿਸ਼ ਹੈ ਤਿੰਨ ਸਾਹਿਬ ਕਿ ਕੱਲੀ ਇਹ ਨਹੀਂ, ਜੇ ਸਾਨੂੰ ਵਨ ਸਟਾਪ ਵੀ ਮਿਲ ਜੇ, ਕਿਉਂਕਿ ਲੋਕ ਪ੍ਰੈਫਰ ਕਰਦੇ ਨੇ ਕਿ ਉਹ ਅੰਮ੍ਰਿਤਸਰ ਲੱਗੇ ਚੈੱਕ ਇਨ ਕਰਾ ਦੇਣ, ਉੱਥੇ ਇਮੀਗ੍ਰੇਸ਼ਨ ਹੋ ਜਾਏ ਦੋਵੇਂ ਪਾਸਿਓਂ। ਜਦੋਂ ਦਿੱਲੀ ਜਾਂਦੇ ਨੇ ਸਮਾਨ ਵੀ ਲੈਣਾ ਪੈਂਦਾ ਹੈ, ਇਮੀਗ੍ਰੇਸ਼ਨ ਵੀ ਕਰਾਉਣੀ ਪੈਂਦੀ ਹੈ, ਹੋਰ ਚੀਜ਼ਾਂ ਕਸਟਮ ਵੀ ਉੱਥੇ ਹੁੰਦਾ ਹੈ। ਸੋ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਖੱਜਲ ਖੁਆਰੀ 'ਚ ਐਡ ਕਰਦੀਆਂ ਨੇ। ਨਾਲ ਦੀ ਨਾਲ 10 ਘੰਟੇ ਸਟੇ ਹੁੰਦਾ ਵਾ, ਸਾਨੂੰ ਵਨ ਸਟਾਪ ਵੀ ਕਨੈਕਟੀਵਿਟੀ ਮਿਲ ਜੇ ਸਿੰਗਾਪੁਰ, ਦੋਹਾ। ਹੁਣ ਦੋਹਾ ਦੀ ਤਿੰਨ ਸਾਹਿਬ ਇਹੋ ਪ੍ਰੋਬਲਮ ਹੈ ਕਿ ਕੈਨੇਡਾ ਕਤਰ 에ਅਰਵੇਜ਼ ਨੂੰ ਵੈਨਕੂਵਰ ਨਹੀਂ ਆਉਣ ਦਿੰਦੀ। ਜੇ ਇੰਡੀਆ ਉਹਨਾਂ ਨੂੰ ਕਹਿੰਦਾ ਕਿ ਅਸੀਂ 6 ਦੇਣੇ ਆ ਤੇ ਕੈਨੇਡਾ ਵੀ ਕਿਹੜੀ ਘੱਟ ਹੈ, ਇਹ ਨਹੀਂ ਆਉਣ ਦਿੰਦੀ। ਸੋ ਇਹ ਖੱਜਲ ਖੁਆਰੀ ਕਿਹਨੂੰ ਹੋ ਰਹੀ ਹੈ? ਪਬਲਿਕ। ਦ ਗਵਰਨਮੈਂਟ ਇਜ਼ देयर ਟੂ ਸਰਵ ਦ ਪੀਪਲ ਐਂਡ ਦੈਨ ਦ ਗਵਰਨਮੈਂਟ ਸੇਜ਼ ਕਿ ਅਸੀਂ ਪ੍ਰਾਈਵੇਟ 에ਅਰਲਾਈਨ ਨੂੰ ਅਸੀਂ ਫੋਰਸ ਨਹੀਂ ਕਰ ਸਕਦੇ, ਕਹਿ ਨਹੀਂ ਸਕਦੇ, ਬਟ ਐਟ ਦ ਸੇਮ ਟਾਈਮ they are preventing their business as well। ਇਹਨਾਂ ਨੂੰ ਫਾਇਦਾ ਪਹੁੰਚਾ ਰਹੀਆਂ ਨਾ ਏਅਰ ਕੈਨੇਡਾ ਨੂੰ, ਵੈਸਟ ਜੈਟ ਨੂੰ। ਸੋ ਇਹ ਕੌਨਫਲਿਕਟ ਕਿੱਥੇ ਆ ਰਿਹਾ? ਇਹ ਹੁਣ ਸਰਕਾਰ ਸਾਨੂੰ ਦੱਸੇ ਕਿ ਜਿਹਨੂੰ ਖੱਜਲ ਖੁਆਰੀ ਹੋ ਰਹੀ ਹੈ ਉਹ ਪੰਜਾਬੀ ਡਾਇਸਪੋਰਾ ਹੈ। ਬਿਲਕੁਲ। ਇਹਦੇ 'ਚ ਇੱਕ ਗੱਲ ਹੋਰ ਹੈ ਧੰਜੂ ਜੀ ਕਿ ਏਅਰ ਕੈਨੇਡਾ ਦੇ ਨਾਲ ਜਿੰਨੀ ਗੱਲਬਾਤ ਚੱਲੀ ਆ, ਜਿੰਨੀ ਦੇਰ ਤੋਂ ਆਪਾਂ ਸਟਰਗਲ ਕਰ ਰਹੇ ਹਾਂ, ਇਹ 'ਚ ਮਾਯੂਸੀ ਹੋ ਰਹੀ ਹੈ। ਹੁਣ ਦੂਸਰੇ ਪਾਸੇ ਜਿਹੜੀ ਏਅਰ ਇੰਡੀਆ ਵੀ ਸੀ ਉਹ ਪਹਿਲਾਂ ਵਾਲੀ ਏਅਰ ਇੰਡੀਆ ਨਹੀਂ ਰਹੀ। ਉਹ ਵੀ ਹੁਣ ਨਵੀਂ ਮੈਨੇਜਮੈਂਟ ਟਾਟਾ ਦੇ ਅਧੀਨ ਆ ਗਈ ਆ, ਜਿਹੜੇ ਕਿ ਬਿਜ਼ਨਸ ਕਰਨ ਵਾਲੇ ਲੋਕ ਨੇ, ਬਿਜ਼ਨਸ ਆਪਣਾ ਹੋਰ ਐਨਹਾਂਸ ਕਰਨਾ ਚਾਹੁੰਦੇ ਨੇ। ਸੋ ਜੇ ਇਹ ਏਅਰ ਕੈਨੇਡਾ ਦਾ ਵੀ ਲਾਸ ਹੋਏਗਾ, ਕਿਉਂਕਿ ਜਿਹੜੀਆਂ ਦਿੱਲੀ ਨੂੰ ਹੁਣ ਫਲਾਈਟਾਂ ਭਰੀਆਂ ਜਾਂਦੀਆਂ ਨੇ ਉਹ ਸਮਝਦੇ ਨੇ ਕਿ ਦਿੱਲੀ ਦੇ ਲੋਕ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਇੱਕ ਆਰਗੂਮੈਂਟ ਇਹ ਵੀ ਦਿੱਤੀ ਸੀ ਕਿ ਜਿਹੜੀਆਂ ਟਿਕਟਾਂ ਵਿਕਦੀਆਂ ਨੇ ਉਹ ਤਾਂ ਦਿੱਲੀ ਦੀਆਂ ਵਿਕ ਰਹੀਆਂ ਨੇ, ਅਫਕੋਰਸ ਦਿੱਲੀ ਦੀਆਂ ਵਿਕ ਰਹੀਆਂ ਨੇ, ਫਿਰ ਉਹ ਟਿਕਟਾਂ ਅੰਮ੍ਰਿਤਸਰ ਸਾਹਿਬ ਦੀਆਂ ਵਿਕਣ ਲੱਗ ਪੈਣੀਆਂ ਨੇ। ਯੈਸ ਫॉर श्योर। ਔਰ ਉਹਦੇ ਨਾਲ ਉਹਨਾਂ ਨੂੰ ਇੱਕ ਸਬਕ ਵੀ ਮਿਲੇਗਾ ਔਰ ਇਹ ਫਿਰ ਉਸ ਤੋਂ ਬਾਅਦ ਹੋ ਸਕਦਾ ਕਿ ਉਹ ਇੰਟਰਸਟ ਲੈਣ। ਹੁਣ ਸਾਨੂੰ ਮੇਰਾ ਖਿਆਲ ਆ ਏਅਰ ਇੰਡੀਆ ਦੇ ਉੱਤੇ ਜ਼ਿਆਦਾ ਜਾਂ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਵੈਸਟ ਜੈਟ ਦੇ ਉੱਤੇ ਜ਼ਿਆਦਾ ਕੰਸਨਟਰੇਟ ਕਰਨਾ ਚਾਹੀਦਾ। ਹਾਂਜੀ, ਮੈਂ ਨਾ ਜਿੱਦਾਂ ਤੁਹਾਨੂੰ ਇਹਦਾ ਸਾਰੇ ਦਾ ਹੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਮਿਨਿਸਟਰੀ ਆਫ ਟੂਰਿਜ਼ਮ ਇੰਡੀਆ ਦਾ ਡਾਟਾ ਵਾ, ਆਪਣਾ ਡਾਟਾ ਉਹਨਾਂ ਦਾ, ਸਾਰੇ ਇੰਡੀਆ 'ਚ ਜਿਹੜੇ ਬਾਹਰੋਂ ਟੂਰਿਸਟ ਆਉਂਦੇ ਆ ਨਾ, ਫੋਰਨ ਟੂਰਿਸਟ, 30% ਆਰ ਫਰਮ ਪੰਜਾਬ। ਇੱਥੇ ਜਿਹੜੇ ਏਅਰਪੋਰਟ ਇਹਨਾਂ ਨੇ ਲਏ ਆ ਵੈਸਟ ਬੰਗਾਲ ਦਾ, ਕੋਲਕਾਤਾ, 3% ਲੋਕੀ ਆਉਂਦੇ ਉੱਥੇ ਬਾਹਰੋਂ ਸਾਰੀ ਦੁਨੀਆ 'ਚ। ਵਾਹ, ਮਤਲਬ ਐਡਾ ਵੱਡਾ ਫਿਗਰ ਅਸੀਂ ਇਗਨੋਰ ਕਰਕੇ ਉਹ ਏਅਰਪੋਰਟਸ ਲੈ ਲਏ ਆ ਜਿਹਦੇ ਯੂਜ਼ਲੈਸ ਆ। ਆਈ ਕੈਨ ਸੇ ਯੂ ਕਿ 25 ਸਾਲ ਤੱਕ ਕਲਕੱਤੇ ਚੇਨਈ ਨੂੰ ਇੱਥੋਂ ਫਲਾਈਟ ਨਹੀਂ ਜਾਣੀ, ਤੇ ਫਿਰ ਉਹ ਏਅਰਪੋਰਟ ਅਸੀਂ ਲਏ ਕਿ ਉਹ ਜਿੱਥੇ ਜਾਣਾ ਹੀ ਨਹੀਂ। ਆਈਦਰ ਦੇ ਵਰ ਸੋ ਨਾਈਵ ਔਰ ਦੇ ਡਿਡ ਇਟ ਇੰਟੈਂਸ਼ਨਲੀ। ਸੋ ਸਮਵੇਅਰ ਸਮਵਨ ਡਿਡ ਅ ਮਿਸਟੇਕ। ਇਹ ਕੈਨੇਡੀਅਨ ਏਅਰਲਾਈਨ ਦੀ ਚੋਇਸ ਸੀ ਜਾਂ ਕਿ ਇਹ ਚੋਇਸ ਭਾਰਤ ਸਰਕਾਰ ਦੀ ਸੀ ਕਿ ਇਹਨਾਂ ਏਅਰਪੋਰਟ 'ਤੇ ਪਹਿਲਾਂ ਆਓ? ਇਹ ਥਿੰਨ ਸਾਹਿਬ ਇਹ ਓਵਰਨਾਈਟ ਨਹੀਂ ਇਹ ਡਿਸੀਜਨ ਹੁੰਦੇ, ਜਾਂ ਲਾਈਕ ਇਹ ਨਾ ਕਲੈਕਟਿਵਲੀ ਸਾਰਿਆਂ ਦਾ ਹੀ ਕੰਮ ਹੁੰਦਾ ਵਾ। ਏਅਰਲਾਈਨਸ ਵੀ ਗੌਰਮੈਂਟ ਨਾਲ ਨੈਗੋਸ਼ੀਏਟ ਕਰਦੀਆਂ ਵਾ ਕਿ ਸਾਨੂੰ ਆਹ ਏਅਰਪੋਰਟਸ ਲੈ ਕੇ ਦਿਓ। ਸੋ
ਗੌਰਮੈਂਟ ਤਾਂ ਹੀ ਦੂਜੀ ਕੰਟਰੀ ਕੋ ਜਾਂਦੀ ਹੈ ਨਾ ਕਿ ਸਾਨੂੰ ਆਹ ਵਾਲੇ ਏਅਰਪੋਰਟਸ ਦਿਓ। ਹੁਣ ਗੌਰਮੈਂਟ ਆਪਣਾ ਸਟੈਂਡ ਕਲੀਅਰ ਕਰ ਸਕਦੀ ਕਿ ਅਸੀਂ ਕਿੰਨਾ ਪ੍ਰੈਸ਼ਰ ਪਾਇਆ ਸੀਗਾ ਕਿ ਸਾਨੂੰ ਅੰਮ੍ਰਿਤਸਰ ਦਿਓ। ਸੋ ਇਹਨਾਂ ਨੇ 6 ਲੈ ਲਏ, 6 ਤੇ ਪਹਿਲੋਂ ਵੀ ਹੈਗੇ ਸੀਗੇ। ਸੋ ਆਪਾਂ ਮੇਜਰ ਚੰਕ ਆਫ ਟੂਰਿਸਟ ਜਿੱਥੇ ਜਾ ਰਹੇ ਆ, ਇਹ ਤਾਂ ਆਪਣਾ ਇੰਡੀਆ ਦਾ ਡਾਟਾ ਦੱਸ ਰਿਹਾ। ਇਹ ਉਹ ਆ ਡਾਟਾ ਜਿਹੜੇ ਵੀਜ਼ਾ ਇਸ਼ੂ ਕਰਦੇ ਆਲ ਓਵਰ ਦਾ ਵਰਲਡ। 30% ਵੀਜ਼ੇ ਉਹ ਪੰਜਾਬ ਦੇ ਲੋਕਾਂ ਨੂੰ ਇਸ਼ੂ ਕਰਨ ਦੇ। ਜਿੱਦਾਂ ਮੈਂ ਇੰਡੀਆ ਜਾਣਾ ਤੇ ਮੈਨੂੰ ਵੀਜ਼ਾ ਚਾਹੀਦਾ, ਤੇ 3% ਕਰ ਰਹੇ ਆ ਉਹ ਮਦਰਾਸ ਦੇ। ਵੈਸਟ ਬੰਗਾਲ ਦੇ 3.3%। ਮਤਲਬ ਆਈ ਐਮ ਸੇਇੰਗ ਕਿ ਮੈਂ ਇਹ ਡਾਟਾ ਵੇਖ ਸਕਦਾ ਵਾਂ। ਵਾਈ ਕਾਂਟ ਥੀਸ ਪੀਪਲ ਹੂ ਆਰ ਸਿਟਿੰਗ ਔਨ ਹਾਈ ਚੇਅਰ, ਦੇ ਕਾਂਟ ਸੀ ਦਿਸ ਇੰਪੋਰਟੈਂਟ ਡਾਟਾ। 3 ਲੱਖ ਤੋਂ ਜ਼ਿਆਦਾ ਟੂਰਿਸਟ ਆ ਜਿਹੜੇ ਪੰਜਾਬ 'ਚ ਗਏ। ਨੰਬਰ 1 ਹੈ ਫੋਰਨ ਟਰੈਵਲ 'ਚ ਪੰਜਾਬ। ਇਹ ਆਪਣਾ ਇੰਡੀਆ ਦਾ ਡਾਟਾ ਦੱਸ ਰਿਹਾ। ਤਾਂ ਮੈਂ ਹੈਰਾਨੀ ਦੋਵੇਂ ਪਾਸੇ ਹੀ ਹਾਂ। ਏਅਰਪੋਰਟ ਲੈਣ ਵਾਲੇ ਵੀ ਨਹੀਂ ਇੰਨੇ ਲਿਆ ਤੇ ਦੇਣ ਵਾਲਿਆਂ ਨੇ ਵੀ ਨਹੀਂ ਦਿੱਤਾ। ਅੱਛਾ ਸਮੀਪ ਸਿੰਘ ਜੀ, ਵੀ ਜਿਹੜੀ ਤੁਹਾਡੀ ਗੱਲਬਾਤ ਹੋਈ ਸੀ ਭਾਰਤ ਦੇ ਐਵੀਏਸ਼ਨ ਮਿਨਿਸਟਰ ਦੇ ਨਾਲ, ਪਹਿਲਾਂ ਤਾਂ ਇਹੀ ਸਮਝਦੇ ਰਹੇ ਨਾ ਕਿ ਭਾਰਤ ਦੀ ਸਰਕਾਰ ਲੈਂਡ ਨਹੀਂ ਹੋਣ ਦਿੰਦੀ, ਭਾਰਤ ਦੀ ਸਰਕਾਰ ਦਾ ਕਸੂਰ ਹੈ, ਇਸ ਕਰਕੇ ਉਹ ਚਾਹੁੰਦੇ ਆ ਕਿ ਦਿੱਲੀ ਨੂੰ ਪ੍ਰਮੋਟ ਕੀਤਾ ਜਾਏ। ਮੇਰਾ ਖਿਆਲ ਉਹ ਤਾਂ ਧਾਰਨਾ ਹੁਣ ਤੁਹਾਡੀ ਬਦਲ ਚੁੱਕੀ ਹੈ। ਹਾਂਜੀ ਥਿੰਨ ਸਾਹਿਬ, ਮੈਂ ਤਾਂ ਦੱਸ ਦੇਵਾਂ ਕਿ ਜਦੋਂ ਅਸੀਂ ਇੰਗਲੈਂਡ ਦਾ ਕੈਂਪੇਨ ਚਲਾਈ, ਆਸਟ੍ਰੇਲੀਆ ਦੀ ਚਲਾਈ, ਫਿਰ ਜਦੋਂ ਮੈਂ ਕੈਨੇਡਾ ਗੱਲ ਕਰਨੀ ਸ਼ੁਰੂ ਕੀਤੀ, ਮੈਂ ਜਿਹਦੇ ਨਾਲ ਵੀ ਗੱਲ ਕਰਾਂ ਥਿੰਨ ਸਾਹਿਬ ਮੈਨੂੰ ਇੱਕੋ ਜਵਾਬ ਆਉਂਦਾ ਸੀ। ਉਹ ਕਹਿੰਦੇ ਸੀਗੇ ਕਿ ਸਾਡੇ ਐਮਪੀਸ ਕਹਿੰਦੇ ਨੇ ਪ੍ਰੋਬਲਮ ਸਾਡੇ ਵੱਲੋਂ ਨਹੀਂ ਹੈ, ਪ੍ਰੋਬਲਮ ਇੰਡੀਆ ਵੱਲੋਂ ਹੈ। ਤੇ ਮੈਂ ਬੜਾ ਹੈਰਾਨ ਸੀ ਕਿ ਪ੍ਰੋਬਲਮ ਇੰਡੀਆ ਵੱਲੋਂ ਕਿੱਦਾਂ ਵਾ, ਕਿ ਕੀ ਏਅਰ ਕੈਨੇਡਾ ਨੇ ਅਪਲਾਈ ਕੀਤਾ ਵਾ? ਜਦੋਂ ਮੈਂ ਕਿਸੇ ਨੇ ਪੁੱਛਿਆ ਤੇ ਉਹਨਾਂ ਨੂੰ ਕੋਈ ਜਵਾਬ ਨਹੀਂ ਸੀ। ਪੰਜਾਬੀਆਂ ਕੋ ਕੋਈ ਵੀ ਜਿਸ ਤਰ੍ਹਾਂ ਕਮਿਊਨਿਟੀ ਤੇ ਜਾਣਾ ਹੈ। ਤੇ ਫਿਰ ਮੈਂ ਜਿਹੜੀ ਮੋਹਿਤ ਦੱਸ ਰਿਹਾ RTI ਪਵਾਈ ਇੰਡੀਆ ਤੋਂ ਕਿ ਕੈਨ ਕੈਨੇਡੀਅਨ 에ਅਰਲਾਈਨਸ ਕਮ ਟੂ ਅੰਮ੍ਰਿਤਸਰ ਐਂਡ ਹੈਵ ਦੇ ਅਪਲਾਈਡ ਐਵਰ? ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਦੀ ਅਪਲਾਈ ਨਹੀਂ ਕੀਤਾ। ਸੋ ਇਹ ਗੱਲ ਮੈਂ ਪਹਿਲਾਂ ਕਲੀਅਰ ਕਰ ਦੇਵਾਂ ਤੇ ਮੈਨੂੰ ਇਹ ਕਹਿਣ 'ਚ ਕੋਈ ਹਰਜ ਨਹੀਂ ਹੈ ਕਿ ਮੈਂ ਆਪ ਖੁਦ ਸੁਣਿਆ ਵਾ ਕੁਝ ਮੀਡੀਆ ਤੇ 3-4 ਸਾਲ ਪਹਿਲਾਂ ਆ ਕੇ, ਤੇ ਕੁਝ ਐਮਪੀਸ ਨੇ ਵੀ ਕਿਹਾ ਵਿਦਆਊਟ ਐਨੀ ਡਾਕੂਮੈਂਟੇਸ਼ਨ, ਥਿੰਨ ਸਾਹਿਬ ਦਿਖਾਓ ਕਿ ਤੁਸੀਂ ਇੰਡੀਆ ਨੂੰ ਲਿਖਿਆ। ਐਵੇਂ ਆ ਕੇ ਲੋਕਾਂ ਨੂੰ ਇਹ ਗਲਤ ਕਹਿਣਾ ਤੇ ਇਲਜ਼ਾਮ ਸੁੱਟ ਦੇਣਾ ਇੰਡੀਆ ਤੇ। ਮੈਂ ਕੋਈ ਕਿਸੇ ਇੰਡੀਆ ਦਾ ਕੈਨੇਡਾ ਦੀ ਗਵਰਨਮੈਂਟ ਦੇ ਖਿਲਾਫ ਗੱਲ, ਬਟ ਦਿਸ ਇਜ਼ ਅ ਰਿਐਲਿਟੀ ਐਂਡ ਦਿਸ ਇਜ਼ ਦ ਸੇਮ ਥਿੰਗ ਹੈਪਨ ਜਦੋਂ ਕੋਵਿਡ ਸ਼ੁਰੂ ਹੋਇਆ ਸੀ ਕਿ ਉਧਰੋਂ ਪ੍ਰੋਬਲਮ ਹੈ ਜੀ, ਇੱਧਰੋਂ ਪ੍ਰੋਬਲਮ ਹੈ ਜੀ, ਬਾਅਦ ਚ ਅੰਮ੍ਰਿਤਸਰੋਂ ਫਲਾਈਟਸ ਆ ਗਈਆਂ। ਸੋ ਇਹ ਪਹਿਲੀ ਗੱਲ ਹੈ ਜੀ। ਦੂਜੀ ਗੱਲ ਇਹ ਹੈ ਕਿ ਹਾਂਜੀ ਅਸੀਂ ਜਦੋਂ ਇੰਡੀਆ ਉੱਥੇ ਇੱਕ ਮੀਟਿੰਗ ਕੀਤੀ ਸੀ ਜੈਨ ਸਿਨਹਾ ਜੀ ਨਾਲ, ਤੇ ਉਦੋਂ ਉਹਨਾਂ ਨੇ ਸਾਨੂੰ ਕਿਹਾ ਸੀ, ਪੁਰਾਣੇ ਮੰਤਰੀ ਸੀ ਪਹਿਲਾਂ, ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਦਿੱਲੀ ਤੋਂ ਕੀ ਪ੍ਰੋਬਲਮ ਹੈ? ਅਸੀਂ ਕਿਹਾ ਇਹ ਪ੍ਰੋਬਲਮ ਹੈ ਤੇ ਕਹਿੰਦੇ ਅਸੀਂ ਦਿੱਲੀ ਨੂੰ ਪ੍ਰਮੋਟ ਕਰਨਾ, ਤੁਸੀਂ ਕੈਨੇਡੀਅਨ 에ਅਰਲਾਈਨਸ ਨੂੰ ਵੀ ਰਿਕੁਐਸਟ ਕਰੋ। ਉਹਨਾਂ ਨੇ ਸੇਮ ਗੱਲ ਸਾਨੂੰ ਉੱਥੇ ਕਹਿ ਦਿੱਤੀ ਤੇ ਕਹਿੰਦੇ ਜੇ ਅਸੀਂ ਨਾ ਪਰਮਿਸ਼ਨ ਦੇਵਾਂਗੇ ਫਿਰ ਸਾਨੂੰ ਦੱਸਿਓ। ਸੋ ਇਹ ਜਿਹੜੀ ਚੀਜ਼ ਹੈ ਦੋਵੇਂ ਪਾਸਿਓਂ ਨੇ। ਦੂਜੀ ਗੱਲ ਅਸੀਂ ਦੱਸ ਦੇਵਾਂ, ਅਪ੍ਰੈਲ ਦੀ ਮੀਟਿੰਗ ਤੋਂ ਪਹਿਲਾਂ 2019 ਵਿੱਚ, ਸਤੰਬਰ 2019 MP ਸਹੋਤਾ ਨੇ ਇੱਕ ਮੀਟਿੰਗ ਹੋਸਟ ਕੀਤੀ ਸੀ, ਅਸੀਂ ਮੈਂ ਉਹ 'ਚ ਸੀਗਾ ਜੀ। ਉਹਦੇ 'ਚ 에ਅਰ ਕੈਨੇਡਾ ਦੇ ਡਾਇਰੈਕਟਰ ਨੇ ਕਿਹਾ ਸੀ ਕਿ ਅੰਮ੍ਰਿਤਸਰ 2011 ਵਿੱਚ ਸਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਹੀ ਸੈਡ ਵਰਬਲੀ ਟੂ ਮੀ। ਜਦੋਂ ਫਿਰ ਤੋਂ ਕੈਂਪੇਨ ਸ਼ੁਰੂ ਹੋਈ, ਅਸੀਂ ਮੰਤਰੀ ਅਲਗਬਰਾ ਜੀ ਨੇ ਵੀ ਕਿਹਾ ਕਿ ਮੈਂ ਕੈਨੇਡਾ ਨਾਲ ਗੱਲ ਕਰਾਂਗਾ ਤੇ ਕੋਈ ਪ੍ਰੋਬਲਮ ਨਹੀਂ ਹੈ। ਜਦੋਂ ਸਾਡੀ ਪਟੀਸ਼ਨ ਦਾ ਜਵਾਬ ਆਇਆ MP ਬ੍ਰੈਡਵੇਜ਼ ਨੂੰ, ਉਹ 'ਚ ਲਿਖਿਆ ਗਿਆ ਕਿ ਕੈਨੇਡੀਅਨ ਕੈਰੀਅਰਸ ਅੰਮ੍ਰਿਤਸਰ ਨਹੀਂ ਜਾ ਸਕਦੇ। ਅਸੀਂ ਹੈਰਾਨ ਹੋ ਗਏ ਥਿੰਨ ਸਾਹਿਬ ਕਿ ਪਹਿਲਾਂ ਕਹਿ ਰਹੇ ਨੇ। ਸੋ ਇਹ ਤੋਂ ਸਾਨੂੰ ਪਤਾ ਨਹੀਂ ਅਜੀਬ ਜਿਹਾ ਲੱਗਾ ਕਿ ਇਹ ਟਰਾਂਸਪੋਰਟੇਸ਼ਨ ਡਿਪਾਰਟਮੈਂਟ ਹੈ ਕੈਨੇਡਾ ਦਾ। ਅਸੀਂ ਇੰਡੀਆ ਦੀ ਤਾਂ ਗੱਲਾਂ ਕਰਦੇ ਹਾਂ, ਪਰ ਕੈਨੇਡਾ ਦਾ ਟਰਾਂਸਪੋਰਟ ਡਿਪਾਰਟਮੈਂਟ ਕਲੀਅਰ ਹੀ ਨਹੀਂ ਹੈਗਾ ਪਹਿਲਾਂ ਕਿ ਸਾਡੀਆਂ 에ਅਰਲਾਈਨਸ ਅੰਮ੍ਰਿਤਸਰ ਜਾ ਸਕਦੀਆਂ ਕਿ ਨਹੀਂ ਜਾ ਸਕਦੀਆਂ। ਉਹ ਗੱਲ ਹਾਲੇ ਤੱਕ ਵੀ ਕਲੀਅਰ ਨਹੀਂ ਹੋਈ। ਜਿਹੜਾ ਡਾਕੂਮੈਂਟ ਸਾਨੂੰ ਮਿਲਿਆ ਉਹ 'ਚ ਲਿਖਿਆ ਹੋਇਆ ਐਡੀਸ਼ਨਲ 6 ਪੁਆਇੰਟਸ। ਸੋ ਦੈਟ ਇਜ਼ ਵਨ ਥਿੰਗ। ਬਟ ਅਸੀਂ ਇੰਡੀਆ ਤੇ ਗੱਲ ਕੀਤੀ ਸੀ, ਜਿਸ ਤਰ੍ਹਾਂ ਮੈਂ ਦੱਸਿਆ ਹੈ। ਈਵਨ ਅੰਮ੍ਰਿਤਸਰ ਦੇ MP ਹੁਣ ਮਿਲੇ ਨੇ ਜੋਤੀਰਾਦਿ ਸਿੰਧੀਆ ਨੂੰ ਕੁਝ ਮਹੀਨੇ ਪਹਿਲਾਂ। ਸੋ ਬਟ ਦ ਪ੍ਰੋਬਲਮ ਇਜ਼ ਨਾਓ, ਥਿੰਨ ਸਾਹਿਬ ਤੁਸੀਂ ਦੱਸਿਆ ਕਿ 에ਅਰ ਇੰਡੀਆ ਇਜ਼ ਅ ਪ੍ਰਾਈਵੇਟ ਕੈਰੀਅਰ ਨਾਓ, ਵਿਚ ਇਜ਼ ਅ ਗੁੱਡ ਥਿੰਗ ਟੂ, ਚੰਗੀ ਗੱਲ ਹੈ। ਪਰ ਅੱਗੇ ਉਹ ਸਰਕਾਰੀ ਸੀ। ਮਿਨਿਸਟਰ ਸਿੰਧੀਆ ਹੋ ਸਕਦਾ ਸੀ ਉਹਨਾਂ ਨੂੰ ਉਦੋਂ ਉਹਨਾਂ ਦੀ ਆਪਣਾ ਡਿਸੀਜਨ ਸੀਗਾ ਸਰਕਾਰ ਦਾ ਵੀ ਕੁਝ। ਹੁਣ ਇੱਕ ਪ੍ਰਾਈਵੇਟ ਦਾ ਡਿਸੀਜਨ ਹੈ ਤੇ ਇਹ ਡਿਸੀਜਨ ਇੱਥੇ ਬੇਸ ਕਰੇਗਾ ਕਿ ਅਸੀਂ ਕਿੰਨਾ ਅਪਰੋਚ ਕਰਦੇ ਹਾਂ, ਅਸੀਂ ਕਿੰਨਾ ਜ਼ੋਰ ਲਾਉਂਦੇ ਹਾਂ ਤੇ ਕਿੰਨਾ ਅਸੀਂ ਉਹਨਾਂ ਨੂੰ ਸ਼ੋਅ ਕਰ ਸਕਦੇ ਹਾਂ ਕਿ ਇਹ ਕਮਰਸ਼ੀਅਲੀ ਵਾਇਏਬਲ ਤੇ ਪ੍ਰੋਫਿਟੇਬਲ ਫਲਾਈਟ ਹੈ। ਸਮੀਪ ਸਿੰਘ ਜੀ, ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਚਾਹੁੰਦਾ ਕਿ ਸਾਡੇ ਕੁਝ MPs ਨੇ, ਮੇਰਾ ਖਿਆਲ 5 ਜਾਂ 6 MPs ਨੇ ਸਮੇਤ ਤੇ ਮੁੱਪਰ ਹੋਰਾਂ ਦੇ, ਕਿ ਉਹਨਾਂ ਨੇ ਇੱਕ ਖਤ ਲਿਖਿਆ ਫੈਡਰਲ ਸਰਕਾਰ ਨੂੰ। ਉਸ ਖਤ ਬਾਰੇ ਤੁਸੀਂ ਅਵੇਅਰ ਹੋ? ਤੁਹਾਨੂੰ ਪਤਾ ਹੈ ਉਸ ਖਤ ਬਾਰੇ? ਹਾਂਜੀ ਜੀ, ਮੈਂ ਇਹ ਅੱਜ ਦੱਸਣਾ ਚਾਹਾਂਗਾ ਰੈਡ FM ਦੇ ਮਾਧਿਅਮ ਰਾਹੀਂ ਕਿ ਅਸੀਂ ਜਦੋਂ ਦੇਖਿਆ ਕਿ UK ਦੇ MP ਨੇ ਵੀ ਲੈਟਰ ਲਿਖੀ ਹੈ, MP ਪ੍ਰੀਤ ਕੌਰ ਗਿੱਲ ਨੇ ਜੁਲਾਈ ਵਿੱਚ, ਤੇ 12 MPs ਨੇ ਸਾਈਨ ਕੀਤੇ ਨੇ। ਤੇ ਅਸੀਂ ਪਿਛਲੇ ਸਾਲ ਵੀ ਬੇਨਤੀ ਕੀਤੀ ਸੀ MPs ਨੂੰ 400 ਸਾਲਾਂ ਤੇ ਗਵਰਨਮੈਂਟ ਆਫ ਇੰਡੀਆ ਨੇ ਅਨਾਉਂਸ ਕੀਤਾ ਸੀ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੇ 400 ਸਾਲਾ ਸ਼ਹੀਦੀ ਪੁਰਬ ਤੇ ਅਸੀਂ ਕਾਫੀ ਪ੍ਰੋਜੈਕਟਸ ਦੇ ਰਹੇ ਹਾਂ ਪੰਜਾਬ ਨੂੰ ਜਾਂ ਕਿਸ ਤਰ੍ਹਾਂ। ਤੇ ਅਸੀਂ ਉਦੋਂ 에ਅਰ ਇੰਡੀਆ ਸਰਕਾਰੀ ਸੀ, ਉਦੋਂ ਆਪਣੇ ਪੰਜਾਬੀ MPs ਨੂੰ ਲਿਖਿਆ, ਕੋਈ ਐਕਸ਼ਨ ਨਹੀਂ ਹੋਇਆ, ਕੋਈ ਜਵਾਬ ਨਹੀਂ ਆਇਆ ਸਾਨੂੰ।
ਪਟੀਸ਼ਨ ਦਾ ਤੁਹਾਨੂੰ ਪਤਾ ਹੈ ਕਿ ਬ੍ਰੈਡਵਿਜ਼ ਨੇ ਸਪਾਂਸਰ ਕੀਤੀ ਬਿਕਾਜ਼ ਨੋਬਡੀ ਰਿਪਲਾਈਡ। ਸੋ ਹੁਣ ਵੀ ਇਹੋ ਹੋਇਆ ਥਿੰਦ ਸਾਹਿਬ, ਮੈਂ MP ਸਰਾਏ ਨੂੰ, MP ਸਹੋਤਾ ਤੇ MP ਬ੍ਰੈਡਵਿਜ਼ ਨੂੰ, ਮੈਂ ਤੇ ਮੋਹਿਤ ਨੇ ਅਸੀਂ ਜੁਆਇੰਟਲੀ ਲੈਟਰ ਅਨੰਤ ਨੇ ਲਿਖੀ ਕਿ ਤੁਸੀਂ 에ਅਰ ਇੰਡੀਆ ਤੱਕ ਪਹੁੰਚ ਕਰੋ ਤੇ ਇੱਕ ਜੁਆਇੰਟ ਆਲ ਪਾਰਟੀ ਲੈਟਰ ਸਾਈਨ ਕਰਕੇ 에ਅਰ ਇੰਡੀਆ ਨੂੰ ਭੇਜੋ, ਕਿਉਂਕਿ 에ਅਰ ਇੰਡੀਆ ਪ੍ਰਾਈਵੇਟ ਹੈ ਤੇ ਐਕਸਪੈਂਡ ਕਰ ਰਹੀ ਹੈ। ਸੋ ਕੋਈ ਜਵਾਬ ਨਹੀਂ ਆਇਆ, MP ਸਰਾਏ ਦੇ ਆਫਿਸ ਤੋਂ ਵੀ ਨਹੀਂ ਆਇਆ ਤੇ MP ਬ੍ਰੈਡਵਿਜ਼ ਨੇ ਰਿਪਲਾਈ ਕੀਤਾ ਤੇ ਸਾਡੀ ਉਹਨਾਂ ਦੀ ਮੀਟਿੰਗ ਹੋਈ ਸੀ ਐਂਡ ਦੈਨ ਹੀ ਟੁੱਕ ਦ ਇਨੀਸ਼ੀਏਟਿਵ ਤੇ ਉਹਨਾਂ ਨੇ ਹੁਣ ਜਿਹੜੇ 4 ਮੰਤਰੀਆਂ ਦੇ ਸਾਈਨ ਕਰਾਏ ਨੇ। ਹਾਂਜੀ, ਅਸੀਂ ਪੂਰਾ ਅਵੇਅਰ ਹੈ ਜੀ ਉਹਨਾਂ ਤੋਂ ਉਸ ਬਾਰੇ ਤੇ ਸਾਨੂੰ ਖੁਸ਼ੀ ਹੈ ਕਿ ਉਹਨਾਂ ਨੇ ਸਾਈਨ ਕਰਾਏ ਨੇ ਤੇ ਇਨੀਸ਼ੀਏਟਿਵ ਲਿਆ। ਉਹ ਵੱਖਰੀ ਗੱਲ ਕਿ ਉਹਨਾਂ ਦੇ ਪਾਰਟੀ ਦੇ ਸਾਈਨ ਕੀਤੇ ਨੇ ਸ਼ੈਡੋ ਮਿਨਿਸਟਰਸ ਨੇ। ਤੇ ਫਿਰ ਮੈਂ ਕਹਾਂਗਾ ਕਿ ਇਹ ਇਨੀਸ਼ੀਏਟਿਵ ਜਿਹੜਾ ਵਾ MPs ਨੂੰ ਪ੍ਰੋਐਕਟਿਵ ਹੋ ਕੇ ਖੁਦ ਆਪ ਲੈਣਾ ਚਾਹੀਦਾ ਸੀ, ਪਰ ਚਲੋ ਉਹਨਾਂ ਨੇ ਲਿਆ ਵਾ ਤੇ ਹੁਣ ਅਗਾਂਹ ਲਈ ਜੇ ਮੈਂ ਗੱਲ ਕਰਾਂਗਾ ਤੇ ਇਹਨਾਂ ਨੂੰ ਵੀ ਲੈਣਾ ਚਾਹੀਦਾ ਹੈ, ਪਰ ਅਸੀਂ ਜ਼ਰੂਰ ਉਸ ਗੱਲ ਲਈ ਅਵੇਅਰ ਹੈ ਜੀ। ਦੂਸਰੀ ਮੈਂ ਤੁਹਾਨੂੰ ਗੱਲ ਫਿਰ ਕਰਨਾ ਚਾਹੁੰਦਾ ਸੀ, ਐਡੀਸ਼ਨਲ ਪੁਆਇੰਟਸ ਆਫ ਟੂ ਫਲਾਈ ਨੇ ਜਿਹੜੇ ਹੁਣ ਜਿਹੜੇ ਐਡੀਸ਼ਨਲ ਪੁਆਇੰਟਸ ਨੇ ਉਹ ਤਾਂ ਪਹਿਲਾਂ ਵੀ ਸੀਗੇ ਉਹਨਾਂ ਕੋਲੇ 35 ਥਾਵੇਂ ਕੈਨੇਡੀਅਨ ਫਲਾਈਟਸ ਲੈਂਡ ਕਰ ਸਕਦੀਆਂ ਸੀ, ਪਰ ਉਹ 35 ਉਡਾ ਨਹੀਂ ਸਕੇ ਇੱਥੋਂ। ਹਾਂਜੀ, ਉਹ ਕੀ ਸੀਗਾ, ਇੰਡੀਆ ਨੇ ਪਹਿਲੋਂ ਵੀ ਇਹਨਾਂ ਨੂੰ 6 ਏਅਰਪੋਰਟ ਜਿਹੜੇ ਅੱਜ ਮਿਲੇ ਇਹਨਾਂ ਨੂੰ ਵੱਡੇ, ਦਿੱਲੀ, ਬੰਬੇ, ਹੈਦਰਾਬਾਦ, ਬੈਂਗਲੌਰ, ਚੇਨਈ ਤੇ ਮਦਰਾਸ, ਉਹ ਪਹਿਲੋਂ ਵੀ ਸੀਗੇ। ਪਲੱਸ ਪੁਰਾਣੇ ਕੰਟਰੈਕਟ 'ਚ ਲਿਖੇ ਪਲੱਸ 6 ਐਡੀਸ਼ਨਲ ਪੁਆਇੰਟਸ ਇਹ ਕੈਨੇਡੀਅਨ ਕੈਰੀਅਰ ਸਿਲੈਕਟ ਕਰ ਸਕਦਾ ਸੀ। ਉਹ ਪਲੱਸ ਜਿਹੜੇ ਐਡੀਸ਼ਨਲ ਆ ਦੈਟਸ ਮੇਕਸ ਦਾ ਹੋਲ ਪੁਆਇੰਟ ਕਿ ਉਹ 'ਚੋਂ ਅੰਮ੍ਰਿਤਸਰ ਵੀ ਲੈ ਸਕਦੇ, ਭਾਵੇਂ ਚੰਡੀਗੜ੍ਹ ਲੈ ਲੈਣ, ਕੱਲ੍ਹ ਨੂੰ ਜਿਹੜਾ ਮਰਜ਼ੀ ਐਡੀਸ਼ਨਲ 6 ਲੈ ਸਕਦੇ ਸੀ। ਵੱਡੇ 6 ਤੇ ਅਵੇਲੇਬਲ ਸੀ। ਨਵੇਂ ਕੰਟਰੈਕਟ 'ਚ ਹੁਣ ਇਕੱਲੇ 6 ਹੀ ਅਵੇਲੇਬਲ ਹੈ, ਜੋ ਹਜੇ ਤੱਕ ਪਬਲਿਕਲੀ ਮੀਡੀਆ 'ਚ ਇਨਫੋਰਮੇਸ਼ਨ ਆਈ ਆ ਕਿ ਵੱਡੇ 6 ਹੀ ਮਿਲੇ ਆ ਕੈਨੇਡਾ ਨੂੰ। ਸੋ ਪਲੱਸ ਐਡੀਸ਼ਨਲ 6 ਲੂਜ਼ ਕਰਕੇ ਆਏ ਆ। ਦੈਟਸ ਚੇਂਜਿਸ ਦਾ ਹੋਲ ਥਿੰਗ ਕਿ ਜਿਹੜਾ ਪੰਜਾਬੀ ਉਹਨੇ ਕਿੱਥੇ ਜਾਣਾ। ਫਿਰ ਜਿਹੜੀ ਪਹਿਲੋਂ ਪੁਰਾਣੇ ਕੰਟਰੈਕਟ 'ਚ ਸੀਗਾ 35 ਫਲਾਈਟਸ ਏਅਰ ਕੈਨੇਡਾ ਇੱਥੋਂ ਇੰਡੀਆ ਲੈ ਕੇ ਜਾ ਸਕਦੀ ਸੀ ਪਰ ਵੀਕ, ਤੇ ਇੰਡੀਆ 35 ਫਲਾਈਟਸ ਇੰਡੀਆ ਕਿਤੇੋਂ ਵੀ ਇੰਡੀਆ ਤੋਂ ਕੈਨੇਡਾ ਦੇ 4 ਜਿਹੜੇ 6 ਏਅਰਪੋਰਟ ਉਦੋਂ ਦਿੱਤੇ ਸੀ, 6 ਏਅਰਪੋਰਟਸ 'ਤੇ ਏਅਰ ਇੰਡੀਆ ਆ ਸਕਦੀ ਸੀ। ਸੋ 35 ਤੇ 35 70 ਫਲਾਈਟਸ ਪਰ ਵੀਕ ਬਣਦੀਆਂ ਸੀ। ਸੋ ਏਅਰ ਇੰਡੀਆ ਏਅਰ ਕੈਨੇਡਾ ਪੀਕ ਟਾਈਮ 'ਤੇ ਵੀ ਪਿਛਲੇ ਸਾਲ ਰਲ ਕੇ 35 ਫਲਾਈਟਸ ਨਹੀਂ ਚਲਾਈਆਂ। ਸੋ ਦੇ ਵਰ ਸਟਿਲ ਨਾਟ ਯੂਜ਼ਿੰਗ ਦ 35 ਫਲਾਈਟਸ ਦੈਟ ਵਰ ਅਵੇਲੇਬਲ ਟੂ ਦੈਮ। ਸੋ ਆਪਾਂ ਅੱਜ ਓਪਨ ਸਕਾਈ ਪਾਲਿਸੀ ਦਾ ਨਾਮ ਦੇ ਰਹੇ ਹਾਂ, ਪਰ ਕੀ ਇਹ ਪੋਸੀਬਲ ਹੈ ਕਿ 100 ਫਲਾਈਟਾਂ ਲਾ ਦੇਣ ਹਫ਼ਤੇ ਦੀਆਂ? That is not going to happen in next few years. ਦੂਸਰੇ ਸਮੀਪ ਸਿੰਘ ਜੀ, ਇਹ ਗੱਲ ਚੱਲ ਰਹੀ ਆ ਕਿ ਅੰਮ੍ਰਿਤਸਰ ਹਵਾਈ ਅੱਡੇ ਤੇ ਕਬੂਤਰ ਬਹੁਤ ਨੇ। ਹੁਣ ਜਦੋਂ ਅੱਜ ਇਹ ਖਬਰ ਆਈ ਤਾਂ ਉਸ ਤੋਂ ਬਾਅਦ ਸਾਡੇ ਜਿਹੜੇ ਬਹੁਤ ਹੀ ਸਤਿਕਾਰਯੋਗ ਹੋਸਟ ਨੇ ਈਵਨਿੰਗ ਦੇ, ਔਰ ਉਹ ਕਹਿੰਦੇ ਮੈਂ ਇੰਡੀਆ ਤੋਂ ਆਈ ਹਾਂ ਤੇ ਕਬੂਤਰ ਉੱਥੇ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ ਮੇਰੇ ਪੈਰਾਂ 'ਚ ਬੈਠ ਗਏ ਸੀ। ਉੱਥੇ ਬਹੁਤ ਕਬੂਤਰ ਸੀਗੇ, ਔਰ ਵੈਨਕੂਵਰ ਏਅਰਪੋਰਟ ਦੇ ਉੱਤੇ ਵੀ ਕਬੂਤਰ ਹੈਗੇ ਆ। ਮੇਰਾ ਖਿਆਲ ਤੁਸੀਂ ਵੀ ਦੇਖੇ ਹੋਣੇ ਆ, ਏਅਰਪੋਰਟਸ ਦੇ ਉੱਤੇ ਕਬੂਤਰ ਅਕਸਰ ਆ ਜਾਂਦੇ ਆ। ਹਾਂਜੀ ਜੀ, ਮੈਂ ਮੇਰੇ ਪੇਰੈਂਟਸ ਹਾਲੇ 3 ਹਫ਼ਤੇ ਪਹਿਲਾਂ ਗਏ ਨੇ ਸਿੰਸਨੈਟੀ ਓਹਾਇਓ ਤੋਂ। ਮੈਂ ਐਕਚੁਅਲੀ ਵੀਡੀਓ ਬਣਾਈ ਹੈ, ਉੱਥੇ ਅੰਦਰ ਚਿੜੀਆਂ ਤੁਰੀਆਂ ਫਿਰਦੀਆਂ ਸੀ ਜੀ। ਸੋ ਇਹ ਗੱਲ ਜਿਹੜੀ ਹੈ ਮੈਂ ਇਹ ਕਹਾਂਗਾ ਕਿ ਪਰਸੋਂ ਖਬਰ ਆਈ ਹੈ ਕਬੂਤਰਾਂ ਦੀ, ਵੀਡੀਓ ਬਣਾ ਕੇ ਅਖਬਾਰਾਂ ਦੇ ਰਹੀਆਂ ਨੇ। ਇਹ ਸਾਡੇ ਪੰਜਾਬ ਦੇ ਅਖਬਾਰਾਂ ਵਾਲੇ ਵੀ ਨਾ, ਜਿਹੜੀ ਜੇ ਅਸੀਂ ਕੋਈ ਚੰਗੀ ਖਬਰ ਭੇਜਾਂਗੇ ਜਾਂ ਭੇਜਾਂਗੇ ਉਹ ਨਹੀਂ ਦਿੰਦੇ। ਸੋ ਕਦੀ ਕਦੀ ਉਹ ਕਬੂਤਰਾਂ ਦੀ ਖਬਰਾਂ ਦੇ ਰਹੇ ਨੇ, ਵੀਡੀਓ ਦੇ ਰਹੇ ਨੇ। ਤੇ ਇਹ ਮੈਂ ਦਿੱਲੀ ਦੇ ਬਹੁਤ ਕਬੂਤਰ ਨੇ, ਇਹ ਇੱਕ ਪੂਰੀ ਇੰਟਰਨੈਸ਼ਨਲ ਇਸ਼ੂ ਹੈ ਜਿੱਥੇ ਬਰਡਸ ਅੰਦਰ ਆਉਂਦੇ ਨੇ, ਸ਼ੀਸ਼ਾ ਟੁੱਟਾ ਹੁੰਦਾ ਜਾਂ ਕਿਸ ਤਰ੍ਹਾਂ ਵੀ ਹੈ ਕਿਤੇੋਂ, ਤੇ ਉਹ ਆ ਜਾਂਦੇ ਨੇ। ਤੇ ਉਹ ਚੀਜ਼ਾਂ ਬਿਲਕੁਲ ਤਾਂ ਗੱਲ ਤੁਹਾਡੀ ਠੀਕ ਹੈ ਕਿ ਇਹ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਹਵਾਈ ਅੱਡੇ ਤੇ, ਮੈਂ ਕਹਿੰਦਾ ਕਿ ਬਦਨਾਮ ਕਰਨ 'ਚ ਅਸੀਂ ਪੂਰੇ ਮੋਹਰੀ ਹਾਂ ਇਹ ਚੀਜ਼ ਨੂੰ। ਪਰ ਚਲੋ ਠੀਕ ਹੈ, ਕਰੈਕਸ਼ਨ ਹੋਣੀ ਚਾਹੀਦੀ ਹੈ, ਪਰ ਅਸੀਂ ਇਹ ਨਾ ਕਹੀਏ ਕਿ ਹਵਾਈ ਅੱਡਾ ਚੰਗਾ ਨਹੀਂ ਹੈ ਜਾਂ ਕਿੱਦਾਂ ਵਾ। ਫੈਸਿਲਿਟੀਜ਼ ਤੇ ਸਾਰੀਆਂ ਅਵੇਲੇਬਲ ਹੁੰਦੀਆਂ ਨੇ, ਤੇ ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ। ਐਵਰੀਵੇਅਰ ਦੇਰ ਆਰ ਇਸ਼ੂਜ਼ ਦੇਅਰ, ਪਰ ਅਸੀਂ ਕੁਝ ਜ਼ਿਆਦਾ ਉਛਾਲਦੇ ਹਾਂ। ਪਰ ਸਿੰਗਾਪੁਰ ਤੋਂ, ਬਰਮਿੰਗਮ ਤੋਂ ਸਾਰੀਆਂ ਫਲਾਈਟਸ ਉੱਥੇ ਇੰਟਰਨੈਸ਼ਨਲ ਫਲਾਈਟਸ ਲੈਂਡ ਕਰ ਰਹੀਆਂ ਨੇ। ਹਾਂਜੀ ਜੀ, ਇਸ ਵੇਲੇ ਸਾਨੂੰ ਖੁਸ਼ੀ ਹੈ ਕਿ ਥਿੰਦ ਸਾਹਿਬ 9 ਡੈਸਟੀਨੇਸ਼ਨਸ ਨੇ ਇੰਟਰਨੈਸ਼ਨਲ ਜਿੱਥੋਂ ਅੰਮ੍ਰਿਤਸਰ ਕਨੈਕਟਡ ਨੇ। ਹੁਣ ਅੰਮ੍ਰਿਤਸਰ, ਸਿੰਗਾਪੁਰ, ਕੁਆਲਾਲੰਪੁਰ, ਦੋਹਾ, ਦੁਬਈ, ਸ਼ਾਰਜਾ। ਦੁਬਈ ਦੀਆਂ ਰੋਜ਼ ਦੀਆਂ 2 ਉਡਾਨਾਂ ਹਨ, ਸ਼ਾਰਜਾ ਦੀਆਂ 2 ਉਡਾਨਾਂ ਨੇ, ਹਫ਼ਤੇ 'ਚ 26 ਉਡਾਨਾਂ ਜਾਂਦੀਆਂ ਨੇ UAE 'ਚ। ਫਿਰ ਬਰਮਿੰਗਮ 3 ਦਿਨ, ਲੰਡਨ ਹੀਥਰੋ 3 ਦਿਨ। ਹੁਣ 1 ਨਵੰਬਰ ਤੋਂ ਸਪਾਈਸ ਜੈਟ ਨੇ ਅੰਮ੍ਰਿਤਸਰ ਰੋਮ
ਤੇ ਅੰਮ੍ਰਿਤਸਰ ਮਿਲਾਨ ਫਲਾਈਟਸ ਸ਼ੁਰੂ ਕਰ ਦਿੱਤੀਆਂ ਨੇ ਹਫਤੇ ਵਿੱਚ 5 ਦਿਨ ਟੋਟਲ ਫਲਾਈਟਸ ਨੇ ਜਿਹੜੀਆਂ ਆਪਰੇਟ ਹੋਣਗੀਆਂ ਸੋ ਇਸ ਸਮੇਂ ਅੰਮ੍ਰਿਤਸਰ 9 ਡੈਸਟੀਨੇਸ਼ਨ ਨਾਲ ਜੁੜਿਆ ਹੈ ਤੇ ਸਾਡਾ ਜਿਹੜਾ ਨੈਕਸਟ ਅਗੇਨ ਜਿੱਥੇ ਆਪਾਂ ਗੱਲ ਕਰ ਰਹੇ ਹਾਂ ਸਾਡਾ ਨੈਕਸਟ ਅਸੀਂ ਦੇਖਣਾ ਚਾਹੁੰਦੇ ਉਸ ਨਕਸ਼ੇ ਵਿੱਚ ਅੰਮ੍ਰਿਤਸਰ ਤੋਂ ਟੋਰਾਂਟੋ ਜਾਂ ਅੰਮ੍ਰਿਤਸਰ ਤੋਂ ਵੈਨਕੂਵਰ ਅੰਮ੍ਰਿਤਸਰ ਤੋਂ ਕੈਲਗਰੀ ਵੀ ਫਿਊਚਰ ਲਈ ਸੋ ਇਹ ਜਿਹੜੀ ਚੀਜ਼ ਹੈ ਇਹ ਜਿਹੜੀ ਅਰਦਾਸ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹੀ ਹੈ ਪਰ ਬਿਲਕੁਲ ਗੱਲ ਠੀਕ ਹੈ ਕਿ ਇਹ ਸਾਰੀਆਂ 에ਅਰਲਾਈਨਸ ਵੱਡੀਆਂ ਆਪਰੇਟ ਕਰ ਰਹੀਆਂ ਨੇ ਸੋ ਇਹ ਕਹਿਣਾ ਕਿ ਉੱਥੇ ਇਸ ਤਰ੍ਹਾਂ ਕਬੂਤਰ ਉੱਡਦੇ ਨੇ ਤੇ ਇਸ ਤਰ੍ਹਾਂ ਵਾ ਇਹ ਕੋਈ ਗੱਲ ਇੰਨੀ ਸਹੀ ਨਹੀਂ ਜਾਪਦੀ Minister, welcome. Thank you very much for joining us today. Thank you very much, Harjinder. It's great to be back on Red FM with you. Thank you. And under this open sky agreement, why Amritsar wasn't included into those airports? Can we fly directly to Amritsar? Look, thank you for giving me the opportunity to speak with you and your listeners about this. This issue has been personally important to me and to many of my colleagues in the House of Commons, many of our caucus Liberal MPs on the West Coast, in Peel, in Ontario, have been repeating and reflecting our constituents' needs, and we've been having conversations and about this. And we at the Government of Canada wanted to do everything we can. So last spring, when the Indian Minister of Civil Aviation, Minister Singh, was in Canada, I met with him personally. And I made an ask. I said, we would like to have direct flights to Amritsar. The Indian government was not ready yet to expand the agreement to have direct flight to Amritsar. However, what we agreed on maybe a middle solution, which is expanding or lifting the cap that currently existed at the time of 35 flights a week. So this was a win for Canadians who want to travel to India. Now we have more options of more flights, but I agree that our ideal objective was to have the ability to fly directly to Amritsar. Unfortunately, the Indian government is not ready at this time, but we will continue. I will personally continue to advocate to work with the Indian government on figuring out when can we have those direct flight options. But our understanding is that you can still add another point of Amritsar, additional 6 airports. So is it up to the Indian government or is it up to the Canadian government to ask your airlines? I can assure you, and if anybody's telling you otherwise, I think they're not giving you straight goods. We need the Indian government to approve direct flights to Amritsar because the current agreement, even with the expansion agreement, only allows Canadian Airlines to fly into only 6 designated airports, and Amritsar is not one of them. And in order for us to add Amritsar, we need the Indian government to agree to that. But if you talk to Mr. Scindia or the Indian government is refusing your offer to fly to Amritsar directly, then you can give an argument that the number of passengers, the majority of the passengers are flying to Punjab. They have the statistics, not to Calcutta, not to Madras or Chennai or, Hyderabad. So this is a very solid argument that majority of the people are going to Punjab, India, and they want to go to Amritsar. To echo your point, Harjinder, I reminded Minister Scindia that during the pandemic, when we evacuated many Canadians who were caught in India, who were visiting India at the time of border closures, and then we did airlifts to bring them home, they came out of the Punjab. Exactly. So I reminded him about the demand of many Canadians who want to fly directly. So he understands that. Again, however, we need the Indian government to agree to allowing for direct flight to Amritsar, and at this time they're still not agreeing.
So it's not up to you or to the Canadian government then. So you're saying that it's the Indian government that's not approving a direct flight to Amritsar. Is that correct? Yes, it is 100% correct. And I'll repeat, we want to see direct flights. We have asked, and we will continue to ask for direct flights for Amritsar. The solution that we have today is a good step because it still increases the options for travelers. However, ideally, we want to see direct flights to Amritsar, and I can assure you and your listeners that we as a government, I personally and many of my colleagues will continue to advocate for direct flights to Amritsar. We need the Indian government support for that to happen. Mm-hmm. So did they give any valid reason for refusal? You know, it's not up to me to say if it's a valid reason or not. And I think the Indian government should probably do the job of explaining what their rationale is. For me, I still think our job is still not complete. I still would like to see direct flight to Amritsar, and I'm going to continue to advocate and work with the Indian government on getting us there. No, we really appreciate this, Minister. Thank you so much for clarification, because we were under this impression before that Indian government is not allowing, but when you said, quote unquote, you said that it's a step forward about this agreement, open sky agreement, then we thought, and we had more information, that Indian government is not in the way. It's up to the Canadian government to make a call that which airport they can fly, and you can provide them a list of the airports. But now we trust you. Probably they have a reason that we don't know, that now you don't know, that they're not allowing it, they're not approving Amritsar Sahib. Yeah, and look, it is unfortunate. I mean, I'm a politician and we're in politics, and sometimes people will take advantage of spreading misinformation for partisan sake. So I find that unfortunate when people put their political or partisan interest ahead of the truth. The truth of the matter is, no government has been more vocal about defending the interest of Canadians who are of Indian backgrounds, who are from the Punjab, than this government. We will continue to advocate for more options. We need to collaborate and cooperate with the Indian government to make that happen. But ultimately, India needs to approve that. I still think this was a good step. I still think lifting the cap is an improvement that will make it easier for Canadians who want to travel to India. But ultimately, I really want to see direct flights to Amritsar, and we will keep advocating for that. Mr. Alghabra, thank you very much. Accept our sincere thanks for your time. Thank you. Thank you. Minister, ਜਿਹੜੇ ਟਰਾਂਸਪੋਰਟ ਦੇ ਇਹੀ ਕਹਿ ਰਹੇ ਹਨ ਕਿ ਇਹ ਸਾਡੇ ਵੱਸ ਦੀ ਗੱਲ ਨਹੀਂ ਹੈ। ਭਾਰਤ ਦੀ ਸਰਕਾਰ ਨੇ ਇਹ ਅਪਰੂਵ ਨਹੀਂ ਕੀਤਾ। ਭਾਰਤ ਦੀ ਸਰਕਾਰ ਨੇ ਮਨਜ਼ੂਰੀ ਨਹੀਂ ਦਿੱਤੀ। ਉਹ ਕਹਿੰਦੇ ਅਸੀਂ ਤਾਂ ਚਾਹੁੰਦੇ ਹਾਂ, ਅਸੀਂ ਤਾਂ ਬਾਰ-ਬਾਰ ਇਹ ਚਾਹੁੰਦੇ ਹਾਂ। ਮੈਂ ਤਾਂ ਇਹ ਐਡਵੋਕੇਸੀ ਵੀ ਕੀਤੀ ਆ। ਸਾਡੀ ਸਰਕਾਰ ਚਾਹੁੰਦੀ ਆ ਕਿ ਅੰਮ੍ਰਿਤਸਰ ਸਾਹਿਬ ਨੂੰ ਡਾਇਰੈਕਟ ਫਲਾਈਟ ਲੱਗੇ, ਲੇਕਿਨ ਉਹ ਅਪਰੂਵਲ ਨਹੀਂ ਦੇ ਰਹੇ। ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਸੀ ਕਿ ਉਹਨਾਂ ਨੇ ਕੋਈ ਕਾਰਨ ਦਿੱਤਾ। ਉਹ ਕਹਿੰਦੇ ਵੀ ਕਾਰਨ ਕੋਈ ਨਹੀਂ ਦਿੱਤਾ, ਪਰ ਅਸੀਂ ਐਡਵੋਕੇਟ ਕਰਦੇ ਰਹਾਂਗੇ। ਉਹ ਕਹਿੰਦੇ ਕਿ ਮੈਂ ਮਿਸਟਰ ਸਿੰਧੀਆ ਨੂੰ ਵੀ ਮਿਲਿਆ, ਜਿਹੜੇ ਮਿਨਿਸਟਰ ਨੇ, ਪਰ ਜਿਹੜੇ ਏਅਰਪੋਰਟ ਉਹਨਾਂ ਨੇ ਅਲਾਓ ਕੀਤੇ ਨੇ, ਅਪਰੂਵ ਕੀਤੇ ਨੇ, ਉਹ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ 6 ਏਅਰਪੋਰਟ ਨੇ, ਜਿਨ੍ਹਾਂ ਦੇ ਵਿੱਚ ਦਿੱਲੀ, ਬੰਬਈ, ਬੰਗਲੌਰ, ਕਲਕੱਤਾ, ਮਦਰਾਸ ਅਤੇ ਹੈਦਰਾਬਾਦ ਹਨ। ਸੋ ਬਾਕੀ ਐਡੀਸ਼ਨਲ 6 ਏਅਰਪੋਰਟ ਹੋਰ ਦਿੱਤੇ ਜਾ ਸਕਦੇ ਨੇ, ਲੇਕਿਨ ਉਹ ਕਹਿੰਦੇ ਇੰਡੀਆ ਦੀ ਗੌਰਮੈਂਟ ਇਜਾਜ਼ਤ ਨਹੀਂ ਦੇ ਰਹੀ। ਜਿਹੜੀ ਕਿ ਪਹਿਲਾਂ ਇਹ ਗੱਲ ਝੁਠਲਾਈ ਜਾ ਰਹੀ ਸੀ, ਹੁਣ ਬਾਹਰ ਮੁੜ ਕੇ ਫੇਰ ਪੁਆਇੰਟ ਉੱਥੇ ਹੀ ਆ ਖੜਾ ਹੋਇਆ। ਤੰਜੂ ਜੀ, ਤੁਹਾਡੇ ਕੋਲ ਕੁਛ ਮਿੰਟ ਨੇ ਅਖੀਰ ਦੇ ਵਿੱਚ। ਹਾਂਜੀ ਥਿੰਦ ਸਾਹਿਬ, ਮਿਸਟਰ ਅਲਗਬਰਾ ਬੈਟਰ ਜਾਣਦੇ, ਇਹਨਾਂ ਦੀਆਂ ਡਾਇਰੈਕਟ ਕਨਵਰਸੇਸ਼ਨਸ ਹੋਈਆਂ ਹੋਣਗੀਆਂ। ਜੋਤੀਰਾਦੇ ਸਿੰਧੀਆ ਇਸ ਸਾਲ ਹੀ ਕੈਨੇਡਾ ਹੋ ਕੇ ਰਹਿ ਕੇ ਨਹੀਂ, ਮਿਨਿਸਟਰ ਮੇਰਾ ਖਿਆਲ ਆ ਵੀ ਹੀ ਹੈਜ਼ ਨੋ ਰੀਜ਼ਨ ਟੂ ਲਾਈ। ਨੋ, ਬਟ ਹੁਣ ਤੇ ਉਹ ਕਹਿ ਸਕਦੇ ਆ ਨਾ ਕਿ ਉਹਨਾਂ ਨੇ ਦਿੱਤਾ ਨਹੀਂ, ਪਰ ਸਾਡਾ ਪੁਆਇੰਟ ਇਹ ਆ ਕਿ ਵੀ ਨਵੇਂ ਐਗਰੀਮੈਂਟਸ ਤਾਂ ਕਰੀਦੇ ਆ ਜੇ ਪਿਛਲਿਆਂ 'ਚ ਕੋਈ ਖਾਮੀ ਹੋਵੇ।
ਪਿਛਲੇ ਕੰਟਰੈਕਟ 'ਚ ਆਪ ਇਹਨਾਂ ਨੇ ਔਨ ਏਅਰ ਆ ਕੇ ਰੈੱਡ FM ਟੋਰਾਂਟੋ 'ਤੇ ਗੱਲ ਕਹੀ ਸੀ, ਕਿਉਂਕਿ ਉਦੋਂ ਕੈਨੇਡਾ ਕੋਲ ਆਪਸ਼ਨ ਹੈਗੀ ਸੀ। ਅਸੀਂ ਉਹ ਆਪ ਆਪਸ਼ਨ ਖਤਮ ਕਰਤੀ। ਸਾਡਾ ਪੁਆਇੰਟ ਇਹੀ ਹੈ, ਪੁਰਾਣੇ ਕੰਟਰੈਕਟ ਤੁਸੀਂ ਨਵਾਂ ਤਾਂ ਕਰਦੇ ਜੇ ਪੁਰਾਣੇ 'ਚ ਕੋਈ ਖਾਮੀ ਅਸੀਂ ਨਵਾਂ ਖਾਮੀ ਇਹ ਸੀ ਉਹਦੇ 'ਚ ਕਿ 35 ਉਹ 'ਚ ਫਲਾਈਟਸ ਲਿਮਿਟਡ ਸੀ, ਹੁਣ ਕੋਈ ਲਿਮਿਟ ਨਹੀਂ। ਨਹੀਂ ਥਿੰਦ ਸਾਹਿਬ, ਇਕੱਲਾ 35 ਕੈਨੇਡਾ ਦਾ ਨਹੀਂ, ਤੁਸੀਂ ਕਾਊਂਟ ਕਰੋ 35 ਕੈਨੇਡਾ ਨੂੰ ਅਲਾਉਡ ਹੀ, 35 35 ਇੰਡੀਆ ਨੂੰ 70 ਸੀ। ਗੱਲ ਹਾਸੇ ਵਾਲੀ ਇਹ ਆ, ਦੋਵਾਂ ਨੇ ਰਲ ਕੇ ਵੀ ਕਦੀ 35 ਨਹੀਂ ਚਲਾਈਆਂ, ਨਾ 에ਅਰ ਇੰਡੀਆ ਨੇ ਨਾ 에ਅਰ ਕੈਨੇਡਾ। ਇਹ ਦੋ ਮੇਜਰ 에ਅਰਲਾਈਨਸ ਹੈ ਇੰਡੀਆ ਕੈਨੇਡਾ ਦੀਆਂ। ਜੇ ਇਹਨਾਂ ਦੋਵਾਂ ਨੂੰ ਪੀਕ ਟਾਈਮ 'ਤੇ ਵੀ ਇਕੱਠੇ ਕਰ ਲਈਏ ਨਾ, ਉਦੋਂ ਅਸੀਂ ਕੈਲਕੂਲੇਟ ਕੀਤਾ ਦੇ ਵਰ ਫਲਾਈਂਗ 30 ਫਲਾਈਟਸ ਐਟ ਦ ਪੀਕ। ਹੁਣ ਆਪਣੇ ਵੈਨਕੂਵਰ ਵਾਲੀ ਫਲਾਈਟ 에ਅਰ ਕੈਨੇਡਾ ਨਹੀਂ ਰਨ ਕਰਦਾ, ਕਿਉਂਕਿ ਵੀ ਰਸ਼ੀਆ ਦੀ 에ਅਰ ਸਪੇਸ ਉਹਨਾਂ ਨੂੰ ਅਵੇਲੇਬਲ ਨਹੀਂ ਆ। ਸੋ ਸਾਡਾ ਪੁਆਇੰਟ ਤਾਂ ਇੱਕੋ ਹੀ ਆ ਕਿ ਵੀ ਅਸੀਂ ਨਵੇਂ ਤਾਂ ਕਰੀਏ ਜੇ ਸਾਡੇ ਪੁਰਾਣਿਆਂ 'ਚ ਖਾਮੀ। ਪੁਰਾਣਾ ਫਿਰ ਵੀ ਸਾਡੇ ਲਈ ਫਾਇਦਾਮੰਦ ਸੀਗਾ ਕੰਟਰੈਕਟ, ਨਵੇਂ 'ਚ ਉਹ ਫਾਇਦਾ ਨਹੀਂ ਹੋਣਾ ਜਦੋਂ ਤੱਕ ਅੰਮ੍ਰਿਤਸਰ ਐਡ ਨਹੀਂ ਕਰਦੇ। ਤੁਹਾਡੀ ਗੱਲ ਠੀਕ ਆ, ਭਾਵੇਂ ਨਵਾਂ ਸੀ ਜਾਂ ਪੁਰਾਣਾ ਸੀ। ਮਿਨਿਸਟਰ ਕਹਿੰਦੇ ਕਿ ਜਿੰਨੀ ਦੇਰ ਤੱਕ ਭਾਰਤ ਦੀ ਸਰਕਾਰ ਅਪਰੂਵ ਨਹੀਂ ਕਰਦੀ ਉਨੀ ਚਿਰ ਅਸੀਂ ਕੁਝ ਕਰ ਨਹੀਂ ਸਕਦੇ। ਚਲੋ ਵੀ ਹੈਵ ਟੂ ਰਿਲਾਈ ਔਨ ਵਾਟ ਹੀ ਸੈਡ। ਹੁਣ ਤਾਂ ਗੱਲ 에ਅਰਲਾਈਨ ਦੀ ਨਹੀਂ ਰਹੀ, ਹਾਂਜੀ ਗੱਲ ਤਾਂ ਇਹ ਹੈ ਵੀ ਜੇ ਉਹ ਅਪਰੂਵ ਹੀ ਨਹੀਂ ਕਰ ਰਹੇ ਅੰਮ੍ਰਿਤਸਰ ਸਾਹਿਬ ਨੂੰ ਡਾਇਰੈਕਟ ਫਲਾਈਟ, ਭਾਵੇਂ ਉਹ ਕੋਈ ਵੀ 에ਅਰਲਾਈਨ ਹੋਵੇ। ਨਹੀਂ, ਅੰਮ੍ਰਿਤਸਰ ਨੂੰ ਸਿੰਗਾਪੁਰ ਜਾਂਦੀ, ਆਸੀਅਨ ਕੰਟਰੀ ਜਿਹੜੀਆਂ ਇੰਡੀਆ ਦੇ ਲਾਗੇ ਉਹ ਤਾਂ ਟੁੱਟਵੀਆਂ ਫਲਾਈਟਸ ਜਾਂਦੀਆਂ ਨੇ। ਨਹੀਂ ਉਹ ਸਿੰਗਾਪੁਰ ਤੇ ਡਾਇਰੈਕਟ ਅੰਮ੍ਰਿਤਸਰ ਜਾਂਦੀ ਹੈ, ਪਰ ਉਹ ਸਿੰਗਾਪੁਰ ਠਹਿਰ ਕੇ ਜਾਂਦੀ ਹੈ। ਨਹੀਂ ਸਿੰਗਾਪੁਰ ਤੋਂ ਅੰਮ੍ਰਿਤਸਰ ਡਾਇਰੈਕਟ ਜਾ ਸਕਦੀ, ਕਿਉਂਕਿ ਸਿੰਗਾਪੁਰ ਕੋਲ ਹੈ ਇੰਡੀਆ ਦੇ। ਉਹ ਤਾਂ ਬੈਲਿੰਗਮ ਆਪਣੇ ਬਰਮਿੰਗਮ ਤੋਂ ਵੀ ਡਾਇਰੈਕਟ ਫਲਾਈਟ ਜਾਂਦੀ ਹੈ। ਹਾਂਜੀ, 에ਅਰ ਇੰਡੀਆ ਜਾਂਦੀ ਹੈ। ਪਰ ਕੈਨੇਡੀਅਨ ਗਵਰਨਮੈਂਟ ਜਿਹੜੀ ਕੈਨੇਡਾ ਤੋਂ ਉੱਡਣੀ ਆ ਫਲਾਈਟ, ਉਹ ਸਿੱਧੀ ਨਹੀਂ ਜਾਣ ਦੀ ਅਪਰੂਵਲ ਨਹੀਂ ਉਹ ਦੇ ਰਹੇ ਅੰਮ੍ਰਿਤਸਰ ਸਾਹਿਬ। ਚਲੋ ਇਹਦੇ ਨਾਲ ਸਾਡਾ ਕੰਮ ਹੁਣ ਵੱਧ ਜਾਂਦਾ, ਹੋਰ ਅਸੀਂ ਹੋਰ ਜ਼ਿਆਦਾ ਮਿਹਨਤ ਕਰਾਂਗੇ, ਅਸੀਂ ਤੇ ਲੱਗੇ ਹੋਏ ਆ। ਪਰ ਆਉਣ ਵਾਲੇ ਟਾਈਮ 'ਚ ਅਸੀਂ ਚਾਹਾਂਗੇ ਕਿ ਬਹੁਤ ਸਾਈਡ ਇਨੀਸ਼ੀਏਟਿਵ ਲੈਣ। ਅਸੀਂ ਇਹ ਨਹੀਂ ਕਹਿੰਦੇ ਕਿ ਇੰਡੀਆ 'ਚ ਖਾਮੀਆਂ ਨਹੀਂ ਹੈਗੀਆਂ ਜਾਂ ਉਹ ਨਹੀਂ ਕਰਦੇ, ਮੇਬੀ ਉਹਨਾਂ ਦੀ ਆਪਣਾ ਪੋਲਿਸੀ ਹੋਵੇ ਕਿ ਟੀਅਰ 1 ਜਿਹੜੇ ਵੱਡੇ ਏਅਰਪੋਰਟਸ ਉਹਨਾਂ ਨੂੰ ਚਲਾਉਣਾ। ਪਰ ਗੱਲ ਤੇ ਲੋਕਾਂ ਦੀ ਹੋ ਰਹੀ ਨਾ, ਇੱਥੇ ਜਿਹੜੇ ਸਾਰਾ ਕੁਝ ਹੋ ਰਿਹਾ ਇਹ ਲੋਕਾਂ ਲਈ ਹੋ ਰਿਹਾ ਨਾ, ਕਿ ਲੋਕਾਂ ਦੀ ਟਰੈਵਲ ਈਜ਼ੀ ਕਰਨੀ ਹੈ। ਬਿਲਕੁਲ। ਸੋ ਵੀ ਵਿਲ ਕੰਟੀਨਿਊ ਆਵਰ ਸਟਰਗਲ। ਪਰ ਮੇਰਾ ਖਿਆਲ ਆ ਵੀ ਕੋਈ ਨਾ ਕੋਈ ਦਾ ਰਸਤਾ ਨਿਕਲਣਾ ਚਾਹੀਦਾ। ਹਾਂਜੀ, ਕਿਉਂਕਿ ਹਾਲੇ ਵੀ ਜਿਹੜੇ ਫੈਕਟਸ ਨੇ ਉਹ ਇਹੀ ਨੇ ਕਿ ਮੈਜੋਰਿਟੀ ਲੋਕ ਜਿਹੜੇ ਨੇ ਉਹ ਉੱਡ ਰਹੇ ਨੇ ਪੰਜਾਬ ਜਾਣ ਲਈ। ਔਰ ਇਹ ਮਿਨਿਸਟਰ ਨੇ ਵੀ ਮੰਨਿਆ ਕਿ ਜਦੋਂ ਅਸੀਂ ਉੱਥੋਂ ਲੋਕ ਕੱਢੇ ਨੇ, ਚੱਕੇ ਨੇ ਕੋਵਿਡ ਦੇ ਵਿੱਚ, ਮੈਜੋਰਿਟੀ ਲੋਕ ਤਾਂ ਪੰਜਾਬ ਤੋਂ ਆਏ ਨੇ। ਉਹ ਤੇ ਹਿਸਟਰੀ 'ਚ ਪੱਕਾ ਇੱਕ ਪੁਆਇੰਟ ਬਣ ਗਿਆ ਹੋਇਆ ਨਾ, ਵੀ ਉਹਨੂੰ ਤੇ ਕੋਈ ਝੁਠਲਾ ਹੀ ਨਹੀਂ ਸਕਦਾ। ਬਿਲਕੁਲ, ਮੇਰੀ ਆਪਣੀ ਫੈਮਿਲੀ ਉਹਨਾਂ ਫਲਾਈਟਸ 'ਚ ਵਾਪਸ ਆਈ ਹੈ। ਜੀ। ਸੋ ਆਈ ਨੋ, ਆਈ ਬੀਨ ਥਰੂ ਆਲ ਦਿਸ, ਆਈ ਨੋ ਵੈਰੀ ਵੈਲ ਕਿ ਕਿੰਨਾ ਹਾਰਡ ਹੈ ਲੋਕਾਂ ਲਈ। ਬਹੁਤ ਧੰਜੂ ਜੀ, ਬਹੁਤ ਮਿਹਰਬਾਨੀ ਤੁਹਾਡੀ। ਧੰਨਵਾਦ, ਥੈਂਕ ਯੂ।